जस पंजाबी देखते हुए सारे दर्शकों ने मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारियां नूं अज दे इस प्रोग्राम दे विच स्वागत करदे हां। लाइव तुहाडे नाल हाजिर होया बहुत एक मैं तुहाडे लई खास करके जो साडी अमेरिका दे विच बैठी हुई ऑडियंसिस हैगी इत्थे दी एक बहुत वड्डी मैं कहांगी कॉन्ट्रोवर्सी अज लैके आई हाँ टॉपिक के तौर पर खास करके अगर तुसी तुहाडे बच्चे हाई स्कूल मिडल स्कूल एलीमेंट्री स्कूल विच पढ़दे इत्थे दे स्कूलों दे विच ए तुहाडे लई बहुत एक इंपॉर्टेंट मुद्दा होएगा। ऑफकोर्स वक्ख वक्ख हैडलाइनस इस वीकेंड 4th of July जो कि अमेरिका का इंडिपेंडेंस डे है वह सैलीब्रेट किया गया। वक्ख वक्ख थावां ते फायरवर्कस एंड पार्टीज बारबेक्यूज लोगों ने खूब मैं कहांगी रौनक दे विच इंडिपेंडेंस दिन मनाया। जिस तरह प्रेजिडेंट जो बाइडन ने अपनी टर्म की शुरुआत विच कहा सी कि अगर सारे कंट्री दे विच वैक्सीनेशन का प्रोग्राम ऑन ट्रैक जाता है दैन 4th of July तक मोस्ट लोग अपने परिवार दे नाल अपने दोस्तों दे नाल उस तरह कनैक्ट ते मिल ते पार्टी कर पाएंगे जिस तरह कोविड तो पहले करते सी ते ए होई होया। इस तरह मैं कहांगी वक् वक् थावां ते वक् वक् स्टेटां दे विच जो कि हुण मोस्टली फुली खुल गई हैं जिस तरह न्यूयॉर्क कैलिफोर्निया तुहानूं दस रहे सी इत्थे बहुत रौनक दे नाल इस त्यौहार नूं मनाया गया। सो होपफुली तुसीं भी कुछ वधिया कीता 4th of July वीकेंड लई। आफ्टर ऑल इस मुल्क ने साडे वर्गे इमीग्रेंट्स नूं की कुछ नहीं दित्ता। दैट ब्रिंग्स मी टू जो अज दा साडा मुद्दा हैगा इस मुल्क नूं अमेरिका नूं कहा जांदा है लैंड ऑफ ऑपरचुनिटी। ये धरती ऑपरचुनिटी दे नाल भरी पई है ते इत्थे जो आके मेहनत करदा है भावें तुसी इत्थे जम्मे पले हो भावें तुसी किसी होर मुल्क तो इत्थे आए हो अगर तुसी मेहनती हो तुहानू की कुछ नहीं मिल सकता। साडे इमीग्रेंट्स लई खास करके साडी पंजाबियां लई साडी कम्यूनिटी विच किन्नी क एंटरप्रेन्योरशिप है खुशी हुंदी है ये कहिंदे होए कि तुहानू वक्ख वक्ख साडे कम्यूनिटी दे मैंबरस कोई किसी दा आप दा ट्रकिंग बिजनेस है गैस स्टेशन बिजनेस है रियल एस्टेट बिजनेस है हाई लैवल प्रोफेसनल्स वो बन चुके हैं डॉक्टर्स लॉयर्स इंजीनियर्स साइंटिस्ट प्रोफेसर रिसर्चर्स आई मीन यू नो की कुछ नहीं अचीव किया इत्थे आ के साडी इमीग्रेंट कम्यूनिटी ने। बट एक एहो जी कम्यूनिटी हैगी इत्थे जो पहले तो आई हुई है मर्जी के खिलाफ इत्थे उन्होंने ले आया गया ते उन्होंने हमेशा ऑपरचुनिटी थोड़ी पिछे हट के रही है। एक बहुत ही कंट्रोवर्सल थीरी इस चीज़ नू आर्ग्यू कर दी है कि जो अफ्रीकन अमेरिकन्स हन इस मुल्क दे विच इत्थे दा जो सिस्टम है इत्थे दे जो इंस्टीट्यूशंस हन ओ अफ्रीकन अमेरिकन्स लई खास करके इनहेरेंटली मतलब अपने जड़ां तो ही रेसिस्ट हन। ए थीरी कहिंदी है कि भावें वेखन वाले नू इक्वालिटी ऑपरचुनिटी दी जरूर दिखती है लेकिन इक्वालिटी आउटकम दी हैगी इत्थे। अगर तुसी एक अफ्रीकन अमेरिकन इत्थे हैगे तुसी रह रहे हो कि तुहाडे लई अमेरिका प्रोवाइड ओही ऑपरचुनिटी ओही इक्वालिटी करदा है जो एक वाइट परसन लई करदा होए। इस कॉन्ट्रोवर्सल थियरी दा नाम हैगा क्रिटिकल रेस थियरी। क्रिटिकल रेस थियरी मैं तुहानूं थोड़ी जी बैकग्राउंड दस दी हाँ बिफोर वी गो इन टू कि अज क्यों न्यूज़ विच आई है ते किस तरह ये इत्थे दे एजुकेशन सिस्टम नूं अफेक्ट कर रही है। मैं चाहवांगी तुसी भी जरूर कॉल करके अपने विचार सांझे करो। क्रिटिकल रेस थियरी 1970s दे विच एक प्रोफेसर जो कि हार्वर्ड दे सब तो पहले अफ्रीकन अमेरिकन प्रोफेसर रहे सी प्रोफेसर डेरिक बेल उन्होंने एक थियरी शुरुआत इस थियरी की शुरुआत की एक एकेडमिक तौर पर कि इस मुल्क दे इंस्टीट्यूशंस दे विच उन्हां दी जड़ां दे विच रेसिज़म वसी हुई है भावें तुसी स्लेवरी लै लो उस टाइम तो उस तो बाद जो जिम क्रो एरर्स या सैग्रीगेशन हुई ओ लै लो कि इत्थे दा सिस्टम कालियां दे खिलाफ वितकरा करदा है सिस्टम करदा एंड उस सिस्टम दे विच जो लोकी एग्जिस्ट करदे है जो गोरे एग्जिस्ट करदे है
उस सिस्टम करके वह भी रेसिस्ट या डिस्क्रिमिनेटोरी तरीके दे नाल अफ्रीकन अमेरिकन दे नाल वर्तदे। ऑफकोर्स ये बहुत कॉन्ट्रोवर्सल थियरी है। जो इस थियरी दे अपोनेंट्स हैं वो कहते कि ये थियरी तो बेसिकली ये आर्ग्यू कर रही है कि हर एक गोरा रेसिस्ट हैगा। सो ऑफकोर्स ये बहुत एक्सट्रीम दूजे पासे दी गल है। ये अज दी डेट दे विच किस तरह न्यूज़ दे विच आ रही है। कुछ स्कूल्स दे विच खास करके पिछले साल दी जॉर्ज फ्लॉयड दे हादसे तो बाद रेसिज़म या डिस्क्रिमिनेशन नू लैके या अफ्रीकन अमेरिकन्स दे हक्कां नू लैके स्कूलां दे विच वक-वक टीचर्स ने वक-वक करिकुलम्स ने इस टॉपिक नू चुकिया स्टूडेंट्स नू एजुकेट करन लई। कुछ एहोजे भी स्कूल डिस्ट्रिक्ट सी जिन्होंने एक मैटर ऑफ रिकॉर्ड दे तौर ते ए नोटिस किया कि एक ही स्कूल डिस्ट्रिक्ट दे विच जो उत्थे दे वाइट स्टूडेंट सीगे वो बहुत ओवर परफॉर्म कर रहे सी, भावें वो स्कूल दे एकेडमिक तौर पर होए, भावें वो एथलैटिक तौर पर होए स्पोर्ट्स दे विच या एक्स्ट्रा करिकुलर तौर पर होए, उन्हां दी परफॉर्मेंस बहुत गां अगे सीगी। एंड जो अफ्रीकन अमेरिकन स्टूडेंट सीगे या स्टूडेंट्स ऑफ कलर सीगे बट खास करके अफ्रीकन अमेरिकन, उन्हां दी अंडर परफॉर्मेंस बहुत नोटिस की गई एकेडमिक एथलैटिक एक्स्ट्रा करिकुलर। इन स्कूल बोर्ड्स ने फिर कोशिश की कि एहोजी प्रैक्टिसेस इंप्लीमेंट की जान जेदे नाल जो अफ्रीकन अमेरिकन या स्टूडेंट्स ऑफ कलर हैगे उन्होंने होर ज़्यादा ऑपरचुनिटी दी जाए। उन्होंने ये भी नोटिस किया कि जो ये अफ्रीकन अमेरिकन स्टूडेंट्स सीगे इन्हों किसी ना किसी हद तक इन्हों की जो स्कूलिंग सिस्टम सीगा वो ही दबा रहा सी। कुछ इदा भी रिपोर्ट्स लिख लिया कि स्टूडेंट्स कहते सी कि साढ़े खिलाफ रेसिस्ट रिमार्क्स सानू सुनने मिलते, साढ़े नाल लगातार बुलिंग होंगी है साढ़े स्किन कलर करके। जो अपॉर्चुनिटीज़ स्कूल दे विच साढ़े लिए होनिया चाहिए सारे बच्चों होनी चाहिए वो साढ़े लिए अफ्रीकन अमेरिकन होने के नाते नहीं अवेलेबल हैगी, इस करके आप पिछे रह रहे हैं। सो उन स्कूल डिस्ट्रिक्ट ने इस चीज़ को एड्रैस करने लिए उन्होंने कुछ ट्रेनिंग सेमिनार्स रखे अपने टीचर्स लिए कि किस तरह तुसी अपनी डाइवर्स स्टूडेंट बॉडी नू इक्वल तरीके दे नाल ट्रीट करना है सिखाना है। ऑफ कोर्स जो एक कुछ ट्रेनिंग सेशंस सीगे इन्हां दे विच किसी ना किसी हद तक क्रिटिकल रेस थियरी दे प्रिंसिपल्स भी इंक्लूड किए गए। इस चीज़ नू लैके बहुत ही वड्डे लैवल ते बैकलैश वेखन नू मिलिया। पिछले साल तो ये कॉन्ट्रोवर्सी चल रही। इनफैक्ट एक एकेडमिक तुसी कह लो थियरी जो कि एक यू नो ग्रेड स्कूल दे विच किसी ना किसी हद तक सिखाई जा रही सी, उस चीज़ नू हुण टोटली पोलिटिकल बना दिता गया ऑफकोर्स। एंड इस करके ये इशू हूँ ना कि सिर्फ कंट्री के वक-वक स्कूल डिस्ट्रिक्ट्स दे विच वेखन नू मिल रहा, बट तुसी कह सकते हो कि आन वाले इलेक्शंस दे विच जो कि अगले साल मिड टर्म्स आ रहे हैं या जो इस साल भी गवर्नर दी रेसिस आ रहे हैं या स्टेट लैजिस्लेटर दी रेसिस आ रहे हैं उहदे विच भी ये इशू बहुत वड्डे लैवल ते वेखन नू मिल रहा है। इनफैक्ट जो लीडिंग रिपब्लिकन एंड कंसरवेटिव लीडर्स हैगे भावें वह फॉक्स न्यूज़ से होए या वक वक पोलिटिकल पोजिशनज दे विच होन, उन्होंने क्रिटिकल रेस थीरी नू लैके बहुत ही अपील्स कीतियां बेस नू अपने सपोर्टर्स नू कि इस थीरी दे नाल साडे बच्चियां नू इंडोक्ट्रिनेट किया जा रहा है, उन्होंने ये सिखाया जा रहा है कि क्योंकि तुसी गोरे हो कि तुसी रेसिस्ट हो। दूजे पासे जो टीचर्स हैं जिन्होंने हुण ये बैकलैश दा सामना करना पै रहा है वो कह रहे हैं कि ये एक किस्म दी इतिहास नू मिटाण दी गल हो रही है कि अगर तुसी जर्मनी दे इतिहास नू पढ़दे हो उहदे विच हिटलर दे जो आइडियाज सीगे उन्होंने बच्चों नू उन्हां दे बारे दसना जायज़ है, इंपॉर्टेंट हैगा, लाजमी है। सो क्रिटिकल रेस थियरी जो कि अमेरिका दी इतिहास रहा है भावें वह रेसिज़म होए जिम क्रो होए, जदों उस इतिहास नू बच्चों नू दसदा है अगर वह इतिहास नू ही आपां मिटा दिंदे आ ते ए किस तरह की पढ़ाई लिखाई हुई। सो इस कॉन्ट्रोवर्सी नू लैके अज
ਤੁਹਾਡੇ ਨਾਲ ਗੱਲ ਕਰਾਂਗੇ। ਸਾਡੇ ਨਾਲ ਜੁੜ ਰਹੇ ਹਨ ਸਾਡੀ ਕਮਿਊਨਿਟੀ ਵਿੱਚੋਂ ਇੱਕ ਲੀਡਿੰਗ ਰਿਪਬਲਿਕਨ ਵੌਇਸ, ਕੰਜ਼ਰਵੇਟਿਵ ਸਪੋਰਟਰ, ਜੋ ਕਿ ਇਸ ਥਿਊਰੀ 'ਤੇ ਸਾਨੂੰ ਦੂਜੇ ਪਾਸੇ ਦੀ ਵੀ ਗੱਲ ਦੱਸਣਗੇ। ਇਸ ਥਿਊਰੀ ਨੂੰ ਲੈ ਕੇ ਮੈਂ ਚਾਹੁੰਦੀ ਹਾਂ ਤੁਸੀਂ ਵੀ ਕਾਲ ਕਰਕੇ ਆਪਣੇ ਕੁਐਸਚਨਸ ਐਂਡ ਕਮੈਂਟਸ ਸਾਡੇ ਲਈ ਰੱਖੋ, ਬਿਕੋਜ਼ ਇਹ ਸਾਡੇ ਸਾਰਿਆਂ ਦਾ ਸਾਂਝਾ ਟੌਪਿਕ ਹੈਗਾ। ਤੁਹਾਡੇ ਵੀ ਬੱਚੇ ਸਕੂਲ ਇੱਥੇ ਪੜ੍ਹਦੇ ਹੈ, ਐਂਡ ਸਾਨੂੰ ਇਹ ਮੈਂ ਕਹਾਂਗੀ ਐਡਵਾਂਟੇਜ ਵੀ ਹੈਗੀ, ਡਿਸਐਡਵਾਂਟੇਜ ਵੀ ਹੈ ਕਿ ਇੱਕ ਪਾਸੇ ਅਸੀਂ ਇਮੀਗ੍ਰੈਂਟਸ ਹਨ, ਸਾਡੀ ਵੀ ਬਰਾਊਨ ਸਕਿਨ ਹੈ, ਇਹ ਸਾਡੀ ਸ਼ਾਇਦ ਤੁਸੀਂ ਡਿਸਐਡਵਾਂਟੇਜ ਕਹਿ ਸਕਦੇ ਹੋ, ਬਟ ਦੂਜੇ ਪਾਸੇ ਅਸੀਂ ਅਫਰੀਕਨ ਅਮੈਰੀਕਨ ਕਮਿਊਨਿਟੀ ਦੇ ਨਾਲ ਨਹੀਂ ਬਿਲੋਂਗ ਕਰਦੇ। ਸਾਡੀ ਆਪ ਦੀ ਕਮਿਊਨਿਟੀ ਦੀ ਆਈਡੈਂਟੀ ਵਧੀਆ ਤਰੀਕੇ ਨਾਲ ਬਣ ਰਹੀ ਹੈ ਇਸ ਕੰਟਰੀ ਦੇ ਵਿੱਚ। ਸੋ ਸਾਨੂੰ ਇਹ ਕਿਸ ਤਰ੍ਹਾਂ ਅਫੈਕਟ ਕਰਦਾ ਹੈ, ਇਨ ਸਾਰੀ ਚੀਜ਼ਾਂ 'ਤੇ ਗੱਲ ਕਰਾਂਗੇ। ਇੱਥੇ ਇੱਕ ਛੋਟੀ ਬ੍ਰੇਕ ਲਈ ਰੁਕਦੇ ਹਾਂ, ਕਿੱਥੇ ਨਾ ਜਾਓ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਸਾਰੇ ਦਾ ਸਵਾਗਤ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ 'ਤੇ ਗੱਲ ਹੋ ਰਹੀ ਹੈ ਇੱਕ ਬਹੁਤ ਹੀ ਕੰਟਰੋਵਰਸਲ ਐਕਡੈਮਿਕ ਥਿਊਰੀ ਦੀ, ਕ੍ਰਿਟੀਕਲ ਰੇਸ ਥਿਊਰੀ। ਇਸ ਥਿਊਰੀ ਨੂੰ ਕਿਸ ਤਰ੍ਹਾਂ ਇੱਕ ਵਾਰੀ ਫਿਰ ਸਕੂਲਾਂ ਦੇ ਵਿੱਚ ਅਪਣਾਇਆ ਜਾ ਰਿਹਾ ਅਤੇ ਉਹਦੇ ਖਿਲਾਫ਼ ਕਿਸ ਤਰ੍ਹਾਂ ਦਾ ਵਿਰੋਧ ਹੋ ਰਿਹਾ, ਉਹਦੀ ਅੱਜ ਗੱਲ ਕਰਾਂਗੇ। ਐਂਡ ਸਾਡੇ ਨਾਲ ਇਸ ਟੌਪਿਕ 'ਤੇ ਆਪਣੀ ਐਕਸਪਰਟੀਜ਼ ਸ਼ੇਅਰ ਕਰਨ ਲਈ ਜੁੜੇ ਹੈ ਸਾਡੇ ਅੱਜ ਦੇ ਸ਼ਾਮ ਦੇ ਗੈਸਟ। ਮੈਂ ਉਹਨਾਂ ਨੂੰ ਸਵਾਗਤ ਕਰਨਾ ਚਾਹਾਂਗੀ। ਸਾਡੇ ਨਾਲ ਜੁੜੇ ਹੈ ਹਿਊਸਟਨ, ਟੈਕਸਸ ਤੋਂ ਡਾਕਟਰ ਹਰਦਮ ਆਜ਼ਾਦ ਜੀ। ਸਭ ਤੋਂ ਪਹਿਲਾਂ ਡਾਕਟਰ ਆਜ਼ਾਦ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ, ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਮੈਂ ਵਿਊਅਰਸ ਨੂੰ ਦੱਸਣਾ ਚਾਹੁੰਦੀ ਹਾਂ ਜੋ ਤੁਹਾਨੂੰ ਨਹੀਂ ਜਾਣਦੇ ਕਿ ਤੁਸੀਂ ਸਾਡੀ ਸਿੱਖ ਕਮਿਊਨਿਟੀ ਜੋ ਇੱਥੇ ਆ ਕੇ ਵਸੀ ਹੈ ਅਤੇ ਸਕਸੈਸਫੁਲ ਤਰੀਕੇ ਦੇ ਨਾਲ ਇੱਥੇ ਇਸਟੈਬਲਿਸ਼ ਹੋਈ ਹੈ, ਤੁਸੀਂ ਉਹਨਾਂ ਦੇ ਵਿੱਚੋਂ, ਯੂ ਆਰ ਵਨ ਆਫ ਦਾ ਪਾਇਨੀਅਰਸ ਸਿੱਖ ਕਮਿਊਨਿਟੀ ਦੇ। ਪੰਥਕ, ਕਲਚਰਲ, ਪੋਲੀਟੀਕਲ ਕੋਈ ਵੀ ਇਸ਼ੂ 'ਤੇ ਤੁਸੀਂ ਹਮੇਸ਼ਾ ਖੜ੍ਹ ਕੇ ਆਪਣੀ ਆਵਾਜ਼ ਚੱਕਦੇ ਹੋ। ਮੋਸਟ ਰੀਸੈਂਟਲੀ ਜਦੋਂ ਇੰਡੀਅਨਐਪਲਿਸ ਦੇ ਵਿੱਚ ਜੋ ਫੈਡਕਸ ਸ਼ੂਟਿੰਗ ਦੇ ਵਿਕਟਮਸ, ਜਿਨ੍ਹਾਂ ਦੇ ਵਿੱਚੋਂ ਸਾਡੀ ਕਮਿਊਨਿਟੀ ਵਿੱਚੋਂ 4 ਵਿਕਟਮਸ ਵੀ ਸੀਗੇ, ਉੱਥੇ ਤੁਸੀਂ ਪਹੁੰਚੇ ਸੀ ਜਿੱਥੇ ਗਵਰਨਰ ਤੱਕ ਨੇ ਸਨਮਾਨਿਤ ਕੀਤਾ ਕਮਿਊਨਿਟੀ ਅਤੇ ਉਨ ਵਿਕਟਮਸ ਨੂੰ, ਉਹਨਾਂ ਦੇ ਪਰਿਵਾਰਾਂ ਨੂੰ। ਉੱਥੇ ਤੁਸੀਂ ਵੀ ਇੱਕ ਬੁਲਾਰੇ ਦੇ ਤੌਰ 'ਤੇ ਮੌਜੂਦ ਸੀਗੇ, ਬਟ ਇਨ ਅਡੀਸ਼ਨ ਟੂ ਸਿੱਖ ਇਸ਼ੂਜ਼, ਤੁਸੀਂ ਇੱਕ ਬਹੁਤ ਹੀ ਵੋਕਲ, ਆਰਡੈਂਟ ਮੈਂ ਕਹਾਂਗੀ, ਐਂਡ ਲੌਂਗ ਟਾਈਮ ਰਿਪਬਲਿਕਨ ਅਤੇ ਕੰਜ਼ਰਵੇਟਿਵ ਸਪੋਰਟਰ ਹੈਗੇ, ਅਫਕੋਰਸ ਫਰੋਮ ਦ ਗ੍ਰੇਟ ਸਟੇਟ ਆਫ ਟੈਕਸਸ। ਸੋ ਡਾਕਟਰ ਆਜ਼ਾਦ, ਇਹ ਬਿਲਕੁਲ ਆਈ ਥਿੰਕ ਜਾਇਜ਼ ਹੈ ਕਿ ਤੁਸੀਂ ਅੱਜ ਇਸ ਮੁੱਦੇ 'ਤੇ ਸਾਡੇ ਨਾਲ ਜੁੜ ਕੇ ਸਾਨੂੰ ਥੋੜ੍ਹਾ ਜਿਹਾ ਦੱਸੋ ਕਿ ਜੋ ਕੰਜ਼ਰਵੇਟਿਵ ਪਰਸਪੈਕਟਿਵ ਹੈਗਾ ਕ੍ਰਿਟੀਕਲ ਰੇਸ ਥਿਊਰੀ ਨੂੰ ਲੈ ਕੇ, ਇੰਨਾ ਵਿਰੋਧ ਵਿੱਚ ਕਿਉਂ ਹੈ, ਕਿਉਂ ਆਲ ਆਫ ਅ ਸਡਨ ਪਿਛਲੇ ਸਾਲ ਤੋਂ ਸਾਨੂੰ ਇਸ ਥਿਊਰੀ ਨੂੰ ਲੈ ਕੇ ਇੰਨੀ ਜ਼ਿਆਦਾ ਹੈਡਲਾਈਨਸ ਵੇਖਣ ਨੂੰ ਮਿਲ ਰਹੀ ਹੈ। ਬਟ ਲੈਟਸ ਸਟਾਰਟ ਵਿਦ ਕ੍ਰਿਟੀਕਲ ਰੇਸ ਥਿਊਰੀ ਹੈਗੀ ਕੀ? ਮੈਂ ਸ਼ੁਰੂ ਇੱਥੋਂ ਕਰਦਾ, ਸਿੱਖ ਹੋਣ ਦੇ ਨਾਤੇ 12ਵੀਂ ਸਦੀ ਦੇ ਵਿੱਚ ਬਾਬੇ ਕਬੀਰ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਹੈ ਕਿ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਬੰਦੇ। ਜਿਹੜੀ ਕ੍ਰਿਟੀਕਲ ਰੇਸ ਥਿਊਰੀ ਹੈ, ਇਟ ਇਜ਼ ਨੋ ਮੋਰ ਦੈਨ ਅ ਥਿਊਰੀ ਬਾਈ ਸਮ ਇੰਡੀਵਿਜੁਅਲ। It is not observance of facts. ਕਿਸੇ ਨੇ ਇਹ ਦੱਸਿਆ ਕਿ ਭਾਈ ਵਾਈਟਨੈਸ ਇਜ਼ ਅ ਕ੍ਰਾਈਮ, ਜਿੱਥੋਂ ਇਹ ਗੱਲ ਪ੍ਰੈਕਟੀਕਲੀ ਉੱਠਦੀ ਹੈ, ਵਾਈਟ ਹਾਊਸ ਦੇ ਵਿੱਚੋਂ ਰੋਜ਼ ਹੁੰਦੇ ਆ। ਪਰਸਨਲੀ ਬਲੀਵ ਕਿ ਜੋ ਅਮਰੀਕਾ ਦਾ ਦੁਸ਼ਮਣ ਤੋਂ ਦੁਸ਼ਮਣੀ ਹੈਗਾ, ਉਹ ਵੀ ਇਸ ਥਿਊਰੀ ਦੇ ਨਾਲ ਐਗਰੀ ਨਹੀਂ ਕਰ ਸਕਦਾ, ਕਿਉਂਕਿ ਇਹ ਮਨੁੱਖਤਾ ਨੂੰ ਵੱਖਰੇ ਰੰਗ ਦੇ ਆਧਾਰ ਦੇ ਉੱਤੇ ਬਣਦੀ ਹੈ। ਜਦੋਂ ਮੈਂ ਇੱਥੋਂ ਦਾ ਇਤਿਹਾਸ ਬਹੁਤ ਚੰਗੀ ਤਰ੍ਹਾਂ ਪੜ੍ਹਿਆ ਹੈ ਅਤੇ ਮੇਰੇ ਨਾਲ ਹੱਡਬੀਤੀ ਵੀ ਹੈਗੀ ਹੈ ਜੀ, ਬਥੇਰੀਆਂ ਜ਼ਿਆਦਤੀਆਂ ਹੋਈਆਂ ਬਲੈਕਸ ਦੇ ਨਾਲ, ਇਹ ਗੱਲ ਦੋਹਰਾਵਾਂ ਨਹੀਂ ਗੀਆਂ। ਜਿਹੜੀ ਵੱਡੀ ਨਿਊਜ਼ ਹੈ ਉਹ ਇਹ ਹੈ ਕਿ 1964 ਦੇ ਵਿੱਚ ਇੱਥੋਂ ਦਾ ਜਾਨਸਨ ਸੀਗਾ ਪ੍ਰੈਸੀਡੈਂਟ,
उनके सिविल राइट्स दे विच जो कुछ मार्टिन लूथर किंग चाहता सी जिहड़ा कालियां दा लीडर सीगा उसने कहा कि भाई असीं इस मुल्क दे विच आप करिए सिख धर्म दे विच खोट आउंदी या असीं कहने तीन पिलर ने सिख धर्म दे जी पहला पिलर है किरत करो जी भावे भावे पूरा भावे जरा किरत नहीं करता उन्होंने इक्वालिटी की जी देनी है आउटकम देना है उसरा से गलत है इक्वालिटी मैंने नहीं डाइवर्सिटी का मतलब एक स्किन कलर वक स्किन कलर वो कुदरत ने जितिया कह के भाई तुम तो रेसिस्ट हो परमानेंटली ना देश भलाई है ना चिट्टिया की भलाई है चिट्टिया तो सत्यानाश कर रहे मेकिंग दैम विक्टिम्स इन देयर ओन कंट्री भलाई भी है नहीं गी जी जेडे काले सोचवान हैगे है उन्होंने विचों अपना 1800 दे एक काला गुलाम सी गुलामी तो भज के निकलिया उस कालर बन गया फ्रेडरिक डगलस कालर ने लिखिया भी कालियां वास्ते इस नालों ज्यादा चंगी कॉन्स्टिट्यूशन ही बन सकती जी हुण कॉन्स्टिट्यूशन ही कह रहे है कि यह चिट्टियां ने बनाई यूनिवर्सिटी अप्लाई किया जी कॉलेज एप्लीकेशन लिखा तो रेस दसो मैं लिखा कलर मैं लिखा नैचुरल उस तो बाद मैं पढ़ के जो लगे वो आई इस चीज की आई डोंट वांट टू कम टू यूनिवर्सिटी नेवर माइंड एंड आई डिड नॉट जिम क्रो दे सारा कुछ गल करते ठीक है जी जी गल करने वाली है कि इन स्पाइट ऑफ दोज प्रॉब्लम्स प्रॉब्लम सचियां सी किसी का हक नहीं बनता भावे तुम गोरे हो भावे तुम काले हो जे तुम पावर के विच हो गए तुहाडा कोई हक नहीं कि तुम किसी के उत्ते इन्नी तशद्दुद करो पर जिन्ना धन ने यह गोरे इन्हों को सारी पावर होंदया हो पावर नहीं इस्तेमाल की इन्होंने अपनी गलती मनी है 40 साल सन 64 तो लैके हूं तक घट्टो घट 40-42 trillion dollars ला चुके हैं पावर्टी अगे ना बढ़ी है घटी नहीं जिथे जिथे भी ये जे अजकल बड़ा फैला रहे हैं क्रिटिकल रेस थ्योरी हाँ जी ये तो इंसाफ है कायन नहीं कालिया का इंसाफ नहीं कालिया अज भी जिन्होंने पहला अपना बंदी बना के रखिया सी चले कौन सी बंदे यो डेमोक्रेट पार्टी से But Dr. Saab, of course, उस टाइम तो पार्टीज स्विचड सीगियाँ आई मीन अगर यू नो जो तुम उस समय की गल करते हो जो डेमोक्रेटिक पार्टी सीगी उन्हों का नाम वक्रा सीगा ते रिपब्लिकन पार्टी का नाम वक्रा सीगा सो वो तो बहुत पुरानी अपनी हिस्ट्री आई एम ग्लैड तुसी इन्ने पिछे तक जा रहे हो ताकि व्यूअर्स नू पूरा अंदाजा होए कि की इतिहास हैगा इस क्रिटिकल रेस थियरी का बट मैं हूँ मॉडर्न टाइम्स तक इस गल नूं लैके आना चाहती हाँ बिकॉज वंस अगैन 1970-80 दे विच जदों ये हार्वर्ड दे कुछ प्रोफेसर्स ने इस थियरी नूं अगे रखिया यू नो शायद उन्हां दा यू नो इंटेंशन सिर्फ यही सी कि इन्हूं एक एकेडमिक तौर पर डिस्कस किया जाए ना कि एक राजनीतिक इतिहास राजनीतिक हथियार के तौर पर
ਤੇ ਇਸਤੇਮਾਲ ਕੀਤਾ ਜਾਏ ਜੋ ਸ਼ਾਇਦ ਕਿਸੇ ਨਾ ਕਿਸੇ ਹੱਦ ਤੱਕ ਸਾਨੂੰ ਅੱਜ ਵੇਖਣ ਨੂੰ ਮਿਲ ਰਿਹਾ ਹੈ ਡਾਕਟਰ ਹਰਦਮ ਅਜ਼ਾਦ ਜੀ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਇੱਕ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕ ਰਹੇ ਹਾਂ ਵਿਊਅਰਸ ਤੁਸੀਂ ਵੀ ਜੁੜੇ ਰਹੋ ਕਿਤੇ ਨਾ ਜਾਓ ਲਾਈਵ ਤੁਹਾਡੇ ਨਾਲ ਪ੍ਰੋਗਰਾਮ ਇਸੇ ਤਰ੍ਹਾਂ ਪੇਸ਼ ਕਰਾਂਗੇ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਯੂਨਾਈਟਿਡ ਸਟੇਟਸ ਦੇ ਵਿੱਚ ਇਸ ਮੁਲਕ ਦਾ ਜੋ ਇਤਿਹਾਸ ਹੈਗਾ ਉਹਦੇ ਵਿੱਚ ਇੱਕ ਬਹੁਤ ਵੱਡਾ ਧੱਬਾ ਸਲੇਵਰੀ ਦਾ ਜੋ ਲੱਗਿਆ ਹੋਇਆ ਉਹਨੂੰ ਅੱਜ ਦੀ ਡੇਟ ਦੇ ਵਿੱਚ ਅੱਜ ਦੀ ਜਨਰੇਸ਼ਨ ਦੇ ਨਾਲ ਕਿਸ ਤਰ੍ਹਾਂ ਡਿਸਕਸ ਕੀਤਾ ਜਾਏ ਕਿਸ ਤਰ੍ਹਾਂ ਉਹਨਾਂ ਨੂੰ ਸਿਖਾਇਆ ਜਾਏ ਇਸ ਇਤਿਹਾਸ ਬਾਰੇ ਖਾਸ ਕਰਕੇ ਜੋ ਅੱਜ ਦੇ ਕੁਝ ਕਰੰਟ ਇਵੈਂਟਸ ਹਨ ਜੋ ਇੱਕ ਵਾਰੀ ਫਿਰ ਉਸ ਪੁਰਾਣੇ ਇਤਿਹਾਸ ਨੂੰ ਅੱਗੇ ਲੈ ਕੇ ਆਉਂਦੇ ਹੈ ਇਹ ਸਾਰੀ ਚੀਜ਼ ਦੇ ਵਿੱਚ ਕ੍ਰਿਟੀਕਲ ਰੇਸ ਥਿਊਰੀ ਜੋ ਕਿ ਇੱਕ ਬਹੁਤ ਹੀ ਕੰਟਰੋਵਰਸ਼ਲ ਐਕਡੈਮਿਕ ਥਿਊਰੀ 1970 ਤੋਂ ਜਿਹਦੀ ਸ਼ੁਰੂਆਤ ਹੋਈ ਹੈ ਉਹ ਇੱਕ ਵਾਰੀ ਫਿਰ ਅੱਜ ਸਾਹਮਣੇ ਆ ਰਹੀ ਹੈ ਇੱਥੇ ਦੇ ਸਕੂਲ ਡਿਸਟ੍ਰਿਕਟਸ ਦੇ ਵਿੱਚ ਸੋ ਇਸ ਚੀਜ਼ 'ਤੇ ਸਾਡੇ ਨਾਲ ਆਪਣੇ ਐਕਸਪਰਟ ਓਪੀਨੀਅਨ ਸ਼ੇਅਰ ਕਰਨ ਲਈ ਸਾਨੂੰ ਇੱਕ ਵਾਰੀ ਫਿਰ ਜੁਆਇਨ ਕਰੇ ਡਾਕਟਰ ਹਰਦਮ ਅਜ਼ਾਦ ਜੀ ਹਿਊਸਟਨ ਟੈਕਸਿਸ ਤੋਂ ਡਾਕਟਰ ਅਜ਼ਾਦ ਤੁਹਾਡਾ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਯੂਨੋ ਤੁਹਾਡਾ ਤੁਹਾਡੀ ਜੋ ਡੈਡੀਕੇਟਡਨੈਸ ਰਹੀ ਹੈ ਕੰਸਰਵੇਟਿਵ ਪਾਰਟੀ ਦੇ ਨਾਲ ਰਿਪਬਲਿਕਨ ਪਾਰਟੀ ਦੇ ਨਾਲ ਉਸ ਕਰਕੇ ਮੈਂ ਅੱਜ ਤੁਹਾਡੇ ਨਾਲ ਇਹ ਵਿਸ਼ਾ ਡਿਸਕਸ ਕਰਨਾ ਚਾਹੁੰਦੀ ਸੀ ਬਿਕੋਜ਼ ਯੂਨੋ ਇਸ ਦੀ ਜੋ ਦੋ ਸਾਈਡਾਂ ਹੈਗੀ ਦੋ ਪੱਖ ਹੈਗੇ ਇੱਕ ਪਾਸੇ ਜੋ ਇੱਥੇ ਦੇ ਅਫਰੀਕਨ ਅਮੈਰੀਕਨਸ ਹਨ ਜਿਨ੍ਹਾਂ ਦੇ ਵਿੱਚੋਂ ਮੈਂ ਨਹੀਂ ਕਹਾਂਗੀ ਸਾਰੇ ਹੀ ਇਸ ਚੀਜ਼ ਨਾਲ ਸਹਿਮਤੀ ਰੱਖਦੇ ਹੈ ਬਟ ਕਿਸੇ ਨਾ ਕਿਸੇ ਹੱਦ ਤੱਕ ਮਜੋਰਿਟੀ ਇਸ ਕ੍ਰਿਟੀਕਲ ਰੇਸ ਥਿਊਰੀ ਦੇ ਨਾਲ ਸਹਿਮਤੀ ਰੱਖਦੇ ਹੈ ਕਿ ਹਾਂ ਇੱਥੇ ਦੇ ਜੋ ਇੰਸਟੀਟਿਊਸ਼ਨਸ ਹਨ ਉਹਨਾਂ ਦੀ ਜੜ੍ਹਾਂ ਦੇ ਵਿੱਚ ਹੀ ਰੇਸਿਜ਼ਮ ਖਾਸ ਕਰਕੇ ਅਫਰੀਕਨ ਅਮੈਰੀਕਨਸ ਦੇ ਖਿਲਾਫ਼ ਉਹ ਸ਼ੁਰੂ ਤੋਂ ਹੀ ਬਣਾਈ ਗਈ ਹੈ ਐਂਡ ਦੂਜੇ ਪਾਸੇ ਜੋ ਕੰਸਰਵੇਟਿਵ ਵੋਇਸਿਸ ਹਨ ਲੀਡਰਸ ਹਨ ਥਿੰਕ ਟੈਂਕਸ ਹਨ ਉਹ ਕਹਿੰਦੇ ਹੈ ਕਿ ਅਗਰ ਇਸ ਥਿਊਰੀ ਨੂੰ ਹੋਰ ਆਪਾਂ ਅੱਗ ਦਿੱਤੀ ਇਹ ਤਾਂ ਇੱਕ ਕਿਸਮ ਦਾ ਇਹੋ ਹੀ ਐਲਾਨ ਹੋ ਗਿਆ ਕਿ ਹਰ ਇੱਕ ਗੋਰਾ ਬੰਦਾ ਰੇਸਿਸਟ ਹੈਗਾ ਸੋ ਦੋਨੋਂ ਪਾਸਿਆਂ ਤੋਂ ਆਈ ਥਿੰਕ ਇਹ ਥੋੜ੍ਹਾ ਜਿਹਾ ਕੰਪਲੀਕੇਟਡ ਅਤੇ ਡੈਫੀਨੇਟਲੀ ਕੰਟਰੋਵਰਸ਼ਲ ਇਸ਼ੂ ਬਣ ਜਾਂਦਾ ਡਾਕਟਰ ਸਾਹਿਬ ਤੁਹਾਡਾ ਕੀ ਖਿਆਲ ਹੈ ਕਿ ਕ੍ਰਿਟੀਕਲ ਰੇਸ ਥਿਊਰੀ ਦਾ ਸਕੂਲਸ ਦੇ ਵਿੱਚ ਜਾਂ ਜੋ ਕੁਛ ਵੱਡੇ ਇੰਸਟੀਟਿਊਸ਼ਨਸ ਹਨ ਜੋ ਆਪਣੇ ਇੰਪਲੋਈਜ਼ ਨੂੰ ਟ੍ਰੇਨਿੰਗ ਦਿੰਦੇ ਆ ਡਾਈਵਰਸਿਟੀ ਟ੍ਰੇਨਿੰਗ ਦਿੰਦੇ ਆ ਉਹਨ ਸਿਚੁਏਸ਼ਨਸ ਦੇ ਵਿੱਚ ਕ੍ਰਿਟੀਕਲ ਰੇਸ ਥਿਊਰੀ ਦੀ ਕੀ ਜਗ੍ਹਾ ਹੋਣੀ ਚਾਹੀਦੀ ਹੈ ਡਾਕਟਰ ਸਾਹਿਬ ਕ੍ਰਿਟੀਕਲ ਰੇਸ ਥਿਊਰੀ ਨੂੰ ਜੜੋਂ ਪੁੱਟਣਾ ਪੁੱਟਣ ਦੀ ਲੋੜ ਹੈ ਬਿਫੋਰ ਇਟ ਜੜੋਂ ਪੁੱਟਦੀ ਜਿਹੜੀ ਜਿਹੜਾ ਯੂਨਾਈਟਿਡ ਸਟੇਟਸ ਦੀ ਬਣਤਰ ਹੈਗੀ ਹੈ ਇਹਦੇ ਨਾਲੋਂ ਹਿਊਮੈਨੀਟੇਰੀਅਨ ਬਣਤਰ ਹੋਰ ਨਹੀਂ ਹੋ ਸਕਦੀ ਦੇਰ ਇਜ਼ ਨੋ ਅਦਰ ਕੰਟਰੀ ਇਨ ਦੀ ਯੂਨਾਈਟਿਡ ਇਨ ਦੀ ਇੰਟਾਇਰ ਵਰਲਡ ਟੂਡੇ ਜਿਹੜਾ ਇਸ ਨਾਲੋਂ ਜ਼ਿਆਦਾ ਇਹਦਾ ਨਹੀਂ ਮਤਲਬ ਕਿ ਅਸੀਂ ਇੱਥੇ ਕੋਈ ਭੈੜਾ ਕੰਮ ਹੋ ਹੀ ਨਹੀਂ ਰਿਹਾ ਹੋ ਰਹੇ ਨੇ ਭੈੜੇ ਕੰਮ ਜਿੱਥੇ ਬੰਦੇ ਆ ਉੱਥੇ ਬੰਦਿਆਂ ਨੇ ਪੁੱਠੇ ਕੰਮ ਕਰਨੇ ਕਰਨੇ ਆ ਬਲੈਕ ਦਾ ਜੋ ਆ ਮੁੜ ਮੁੜ ਕੇ ਉਹਨਾਂ ਨੂੰ ਜਿਹੜੇ ਡੈਮੋਕਰੈਟ ਦੀ ਪਾਲਿਸੀ ਸਿਆਸਤ ਇਹ ਰਹੀ ਹੈ ਕਿ ਇਹਨਾਂ ਨੂੰ ਹਮੇਸ਼ਾ ਹੀ ਥੱਲੇ ਰੱਖਣਾ ਹੁਣ ਉਹਨਾਂ ਦੇ ਨਾਲ ਇਹ ਜਿਵੇਂ ਅਸੀਂ ਹਿੰਦੁਸਤਾਨ ਦੇ ਵਿੱਚ ਦੇਖਿਆ ਬ੍ਰਾਹਮਣ ਨੇ ਸਾਰੀਆਂ ਸ਼੍ਰੇਣੀਆਂ ਵੰਡ ਲਈਆਂ ਕਈ ਹਜ਼ਾਰ ਪਹਿਲਾਂ ਸਿਰਫ ਚਾਰ ਵਿਸ਼ਾ ਵਰਗਾਂ 'ਚ ਨਹੀਂ ਵੰਡਿਆ ਉਦੋਂ ਗਾਂਹ ਹੋਰ ਸੈਂਕੜੇ ਵਰਗਾਂ 'ਚ ਵੰਡ ਲਿਆ ਇਹੋ ਹਾਲ ਇਹ ਡੈਮੋਕਰੈਟਿਕ ਪਾਰਟੀ ਦਾ ਇੱਥੇ ਹੈ ਦੇ ਵਾਂਟ ਟੂ ਮੇਕ ਐਵਰੀਬਾਡੀ ਡਿਪੈਂਡੈਂਟ ਔਨ ਦੀ ਗਵਰਨਮੈਂਟ ਜਿੱਥੇ ਸਿੱਖੀ ਕਹਿੰਦੀ ਹੈ ਕਿ ਭਾਈ ਕਿਰਤ ਕਰਨਾ ਪਹਿਲਾਂ ਕੰਮ ਹੈ ਨਾਮ ਜਪਣ ਤੋਂ ਵੀ ਪਹਿਲਾਂ ਜੇ ਕਾਲਿਆਂ ਦਾ ਕਸੂਰ ਹੈਗਾ ਡੈਫੀਨੇਟਲੀ ਕਸੂਰ ਹੈਗਾ ਭਾਵੇਂ ਮੈਂ ਗੋਰਾ ਹੈ ਭਾਵੇਂ ਮੈਂ ਕਾਲਾ ਹੈ ਭਾਵੇਂ ਮੈਂ ਭੂਰਾ ਹੈ ਜੇ ਮੈਂ ਮਿਹਨਤ ਨਹੀਂ ਕਰਨੀ ਆਪਣੇ ਪੈਰਾਂ 'ਤੇ ਖੜਨਾ ਨਹੀਂ ਸਿੱਖਣਾ ਅਤੇ ਮੇਰੀ ਹਾਲਤ ਦੂਜਿਆਂ ਦੇ ਨਾਲੋਂ ਭੈੜੀ ਹੋਊਗੀ ਅਸੀਂ ਰੱਬ ਨਹੀਂ ਬਣ ਸਕਦੇ ਇਹ ਜਿਹੜੀ ਡੈਮੋਕਰੈਟਿਕ ਪਾਰਟੀ ਹੈ ਅੱਜ ਦੀ ਇਹ ਡੈਮੋਕਰੈਟ ਜਦੋਂ ਮੈਂ ਇਸ ਮੁਲਕ 'ਚ ਆਇਆ ਸਨ 1963 ਦੇ ਵਿੱਚ ਉਦੋਂ ਪ੍ਰੈਜ਼ੀਡੈਂਟ ਕੈਨੇਡੀ ਡੈਮੋਕਰੈਟ ਸੀ ਹੁਣ ਵੀ ਇਹ ਆਪਣੇ ਆਪ ਨੂੰ ਕਹਿੰਦੇ ਡੈਮੋਕਰੈਟ ਕਿੱਥੇ ਪ੍ਰੈਜ਼ੀਡੈਂਟ ਕੈਨੇਡੀ ਦੇ ਕਿੱਥੇ ਇਹ ਅੱਜ ਤਬਾਹੀ ਕਰ ਰਹੇ ਹੈ ਵਾਈਟ ਹਾਊਸ ਵਿੱਚ ਬੈਠ ਕੇ ਤਬਾਹੀ ਕਰ ਰਹੇ ਹੈ ਇਸ ਮੁਲਕ ਦੀ
जी डॉक्टर साहब डॉक्टर साहब तुसी गवर्नमेंट की गल की एंड ये मैं कहांगी खास करके साढ़े उन दर्शकों लिए जिन्होंने इतने के पॉलिटिक्स के नाल हूँ यू नो ज़्यादा गहराई के नाल वाकिफ हो रहे उन्होंने जानकारी लिए मैं थोड़े तो पूछना चाहती हूँ जो इतने के कंसरवेटिव है खास करके ट्रडिशनल रिपब्लिकन हूँ रिपब्लिकन पार्टी ऑफकोर्स इवॉल्व हुई है पिछले कुछ सालों के बट थोड़े टाइम तो जो तुम वेख्या रिपब्लिकन पार्टी कंसरवेटिव थॉट्स न ਤੁਸੀਂ ਕੀ ਡਿਸਕ੍ਰਾਈਬ ਕਰੋਗੇ ਕਿ ਕੰਜ਼ਰਵੇਟਿਵ ਪਰਸਪੈਕਟਿਵ ਦੇ ਵਿੱਚ ਗਵਰਨਮੈਂਟ ਦਾ ਕੀ ਰੋਲ ਹੋਣਾ ਚਾਹੀਦਾ ਹੈ ਗਵਰਨਮੈਂਟ ਦਾ ਜਿੰਨਾ ਘੱਟ ਹੋਵੇ ਰੋਲ ਉਹਨਾ ਚੰਗਾ ਹੈ ਗਵਰਨਮੈਂਟ ਜਿੰਨੀ ਵੱਡੀ ਹੋਊਗੀ ਉਹਨਾ ਹੀ ਜਿਹੜਾ ਇੰਡੀਵਿਜੂਅਲ ਹੈ ਉਹ ਸਮਾਲ ਹੋ ਜਾਊਗਾ ਜੀ ਜੀ ਜਿਹੜੇ ਅੱਜ ਦੇ ਪ੍ਰੋਗਰੈਸਿਵ ਡੈਮੋਕਰੈਟ ਹੈਗੇ ਹੈ ਇਹ ਚਾਹੁੰਦੇ ਹੈ ਕਿ ਸਰਕਾਰ ਤੁਹਾਡਾ ਮਾਈ ਬਾਪ ਹੋਵੇ ਜੀ ਸਰਕਾਰ ਹੀ ਤੁਹਾਡਾ ਰੱਬ ਹੋਵੇ ਜਿਹੜੀ ਦੂਜਾ ਪਾਸਾ ਉਸਦਾ ਕਿ ਨਹੀਂ ਭਾਈ ਵੀ ਦੀ ਪੀਪਲ ਆਈ ਡੋਂਟ ਵਾਂਟ ਦੀ ਸਰਕਾਰ ਟੇਕ ਐਨੀ ਮੋਰ ਟੈਕਸਿਸ ਆਊਟ ਆਫ ਮਨੀ ਆਈ ਨੋ ਬੈਟਰ ਹਾਊ ਟੂ ਸਪੈਂਡ ਮਾਈ ਮਨੀ ਦੈਨ ਸਮ ਬਾਈਡਨ ਟਾਈਪ ਜੀ ਬਟ ਡਾਕਟਰ ਸਾਹਿਬ ਸਰਕਾਰ ਦਾ ਉੱਥੇ ਕਿੰਨਾ ਕੁ ਰੋਲ ਹੋਣਾ ਚਾਹੀਦਾ ਹੈ ਜਿਨ੍ਹਾਂ ਦੇ ਕੋਲ ਕੁਛ ਨਹੀਂ ਹੈਗਾ ਯੂ ਸੈਡ ਯੂ ਨੋ ਹਾਊ ਟੂ ਸਪੈਂਡ ਯੂਅਰ ਮਨੀ ਵਟ ਇਫ ਯੂ ਆਰ ਸਮਵਨ ਹੂ ਡਜ਼ਨਟ ਹੈਵ ਐਨੀ ਮਨੀ ਵਟ ਸ਼ੁੱਡ ਦ ਗਵਰਨਮੈਂਟਸ ਰੋਲ ਬੀ ਇਨ ਯੂਅਰ ਲਾਈਫ ਦੈਨ ਇਫ ਦ ਗਵਰਨਮੈਂਟ ਗਾਟ ਦ ਹੈਲ ਆਊਟ ਆਫ ਦੇਅਰ ਵੇ ਦੇ ਵਿਲ ਹੈਵ ਮੋਰ ਮਨੀ ਇਹੋ ਤੇ ਗੱਲ ਸਮਝਣ ਵਾਲੀ ਹੈ ਇਹ ਜਿਹੜਾ ਹੁਣ ਇਹ ਪੋਲੀਟੀਕਲ ਅਟੈਕ ਹੈਗਾ by communism this is a communist movement this is nothing to do with making the life of any human being better democrats have been ruling detroit chicago new york not even houston los angeles oakland chahi chali 50 saal to what have they done ਰੋਜ਼ ਦਿਹਾੜੀ ਬੰਦੇ ਮਰਦੇ ਆ ਕਾਲੇ ਜਿਵੇਂ ਮੱਖੀਆਂ ਮਾਰੀਆਂ ਮਰਦੀਆਂ ਇਹਨਾਂ ਨੂੰ ਕੋਈ ਫਿਕਰ ਨਹੀਂ ਗਾ ਜਦੋਂ ਇੱਕ ਪੁਲਿਸ ਦਾ ਐਕਸੀਡੈਂਟ ਹੁੰਦਾ ਹੈ ਦੈਟ ਵਾਜ ਅ ਬੈਡ ਥਿੰਗ ਦੈਟ ਅ ਵਾਈਟ ਮੈਨ ਅ ਸਿੰਗਲ ਮੈਨ ਡਿਡ ਐਂਡ ਹੀ ਡਿਜ਼ਰਵ ਦ ਕੈਪੀਟਲ ਪਨਿਸ਼ਮੈਂਟ ਆਈ ਵੁੱਡ ਹੈਵ ਬੀਨ ਇਫ ਆਈ ਵਾਸ ਦ ਜੱਜ ਆਈ ਵੁੱਡ ਹੈਂਗ ਦੈਟ ਪਰਸਨ ਹੂ ਕਿਲਡ ਦੈਟ ਬਲੈਕ ਮੈਨ ਫਾਰ $10 ਔਰ $20 ਕਾਊਂਟਰਫਿਟ Something like that. Ji. There was no conservative who was against meeting out the maximum punishment. Ji. The jiri Republican, the understanding hai conservative, yes, Republican Party has turned to much more conservatism as the Democratic Party has turned to much more progressive, socialistic pattern. ਡਾਕਟਰ ਸਾਹਿਬ ਇੱਥੇ ਯੂ ਨੋ ਵੰਸ ਅਗੇਨ ਜੋ ਕੁਛ ਹੈਡਲਾਈਨਸ ਰੀਸੈਂਟਲੀ ਲਿਖਲੀਆਂ ਖਾਸ ਕਰਕੇ ਪਿਛਲੇ ਕੁਛ ਦਿਨਾਂ ਦੇ ਵਿੱਚ ਇੱਕ ਸ਼ਹਿਰ ਹੈਗਾ ਲਾਉਡਨ ਵਰਜੀਨੀਆ ਦੇ ਵਿੱਚ ਨਾਰਦਰਨ ਵਰਜੀਨੀਆ ਦੇ ਵਿੱਚ ਉਹ ਪੈਂਦਾ ਹੈ ਉੱਥੇ ਦੇ ਸਕੂਲ ਡਿਸਟ੍ਰਿਕਟ ਦੇ ਵਿੱਚ ਬਹੁਤ ਅਫੜਾ ਦਫੜੀ ਜੀ ਮੱਚ ਗਈ ਉੱਥੇ ਸਕੂਲ ਬੋਰਡ ਦੀ ਮੀਟਿੰਗ ਹੋਈ ਦੋ ਤਿੰਨ ਡਾਇਵਰਸਿਟੀ ਦੇ ਇਸ਼ੂਜ਼ ਨੂੰ ਲੈ ਕੇ ਕਰਿਕੁਲਮ ਦੇ ਇਸ਼ੂਜ਼ ਨੂੰ ਲੈ ਕੇ ਉਹਨਾਂ ਦੇ ਵਿੱਚੋਂ ਇੱਕ ਇਸ਼ੂ ਸੀਗਾ ਕ੍ਰਿਟੀਕਲ ਰੇਸ ਥਿਊਰੀ ਦਾ ਕਿ ਕ੍ਰਿਟੀਕਲ ਰੇਸ ਥਿਊਰੀ ਦੇ ਆਲੇ ਦੁਆਲੇ ਦੇ ਸਬਜੈਕਟਸ ਨੂੰ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਅਤੇ ਕੁਛ ਪੇਰੈਂਟਸ ਕਾਫੀ ਇਸ ਚੀਜ਼ ਦੇ ਖਿਲਾਫ ਸੀਗੇ ਉਹ ਭੜਕ ਪਏ ਉਹਨਾਂ ਦੇ ਵਿੱਚੋਂ ਕੁਛ ਅਰੈਸਟ ਵੀ ਹੋਏ ਮਤਲਬ ਇੱਕ ਸਿੰਪਲ ਜੀ ਸਕੂਲ ਡਿਸਟ੍ਰਿਕਟ ਦੀ ਬੋਰਡ ਮੀਟਿੰਗ ਇੰਨੀ ਗਰਮ ਹੋ ਗਈ ਉੱਥੇ ਪੁਲਿਸ ਨੂੰ ਲੋਕਾਂ ਨੂੰ ਗ੍ਰਿਫਤਾਰ ਕਰਨਾ ਪਿਆ ਅਤੇ ਉਹਨ ਪੇਰੈਂਟਸ ਦਾ ਜੋ ਰਿਐਕਸ਼ਨ ਸੀਗਾ ਕੁਛ ਨਿਊਜ਼ ਆਊਟਲੈਟਸ ਨੇ ਉਸ ਰਿਐਕਸ਼ਨ ਨੂੰ ਇਸ ਤਰ੍ਹਾਂ ਦੱਸਿਆ ਕਿ ਲਾਉਡਨ ਵਰਜੀਨੀਆ ਦੇ ਵਿੱਚ ਜੋ ਕਿ ਪਹਿਲੇ ਤੋਂ ਇੱਕ ਮੈਜੋਰਿਟੀ ਵਾਈਟ ਟਾਊਨ ਹੁੰਦਾ ਸੀ ਉਸ ਏਰੀਆ ਦੇ ਵਿੱਚ ਰੀਸੈਂਟਲੀ ਕਾਫੀ ਇੰਡਸਟਰੀ ਦੇ ਚੇਂਜਸ ਹੋਏ ਐਮਾਜ਼ਾਨ ਦਾ ਵੱਡਾ ਪਲੈਂਟ ਉੱਤੇ ਖੁੱਲ੍ਹਿਆ ਅਤੇ ਉੱਥੇ ਉਸ ਟਾਊਨ ਦੇ ਵਿੱਚ ਕਾਫੀ ਡਾਈਵਰਸ ਪਾਪੂਲੇਸ਼ਨ ਆ ਕੇ ਵੱਸ ਗਈ ਹੈ ਐਂਡ ਉਸ ਪਾਪੂਲੇਸ਼ਨ ਲਈ ਭਾਵੇਂ ਉਹ ਅਫਰੀਕਨ ਅਮੈਰੀਕਨਸ ਹੋਣ ਲੈਟੀਨੋਜ਼ ਹੋਣ ਜੋ ਵੀ ਤੁਸੀਂ ਕਹਿ ਲਓ ਯੂ ਨੋ ਨਾਨ ਵਾਈਟਸ
उन बच्चियां ले करिकुलम नू चेंज किया गया सो उत्थे दे टीचर्स ने डाइवर्सिटी दे इश्यूज नू संबंधित रखते हुए रेसिज्म दे इश्यूज नू संबंधित रखते हुए जिस तरह जॉर्ज फ्लॉयड दे कुछ इशू सीगे उन्हां नू अगे रखते हुए उन्होंने अपना करिकुलम चेंज किया ते इस चेंज दे खिलाफ जो वाइट पेरेंट्स सीगे वो बहुत ही वड्डे लैवल ते उन्होंने अपनी आवाज़ चुकी इस पिछले फ्राइडे दी जो ये बोर्ड मीटिंग सी उहदे विच डॉक्टर साहब क्रिटिकल रेस थ्योरी दा अगर तुसी इस थियरी नू एक टूल लैके चलदे हो अगर तुसी उस टूल नू एक पासे रख दो जो अज दी डेट दे विच इशूज हुंदे है एक कम्यूनिटी दे नाल कोई भी कम्यूनिटी होए भावें वह वाइट होए नॉन वाइट होए उन इशूज नू लैके बच्चियां दे अगे करिकुलम किस तरह पेश किया जाना चाहिए देखो बच्चियां दे अगे जिवें 300 साल सानू 350 साल हो गए आजादी ये मुल्क आजाद स्टार्ट होया वी द पीपल मैं जो पहला कह चुके हैं जी इतने बंदा वड्डा है इंडिविजुअल वड्डा है जी स्टेट वड्डी नहीं जी एन्यूमरेटेड पावर का मतलब ये है कि सिर्फ गिनती दिया ताकतां फेडरल गवर्नमेंट दितियां गई हैं कुछ ताकतां स्टेट गवर्नमेंट दितियां गई हैं ਬਾਕੀ ਦੀਆਂ ਜਿਹੜੀਆਂ ਨਹੀਂ ਗਿਣਤੀ ਮਿਣਤੀ ਕੀਤੀ ਜਿਹਨਾਂ ਦੀ ਉਹ ਤਾਕਤ ਇਹ ਤੱਕ ਵੀ ਪੀਪਲ ਕੋਲ ਹੈ ਜੀ ਆਈ ਵਾਚ ਦੈਟ ਲਾਉਡਨ ਡਿਸਟ੍ਰਿਕਟ ਮੀਟਿੰਗ ਜੀ ਮੇਰਾ ਖੂਨ ਉਬਲ ਰਿਹਾ ਸੀਗਾ ਕਿ ਵਾਈਟ ਦਾ ਕਸੂਰ ਕੀ ਹੈ ਐਂਡ ਦੇ ਟੀਚਿੰਗ ਯੰਗਸਟਰਸ ਯੰਗ ਚਿਲਡਰਨ ਕਿ ਜੇ ਵਾਈਟ ਸਕਿਨ ਹੈ ਤੇ ਉਹਨੂੰ ਪਨਿਸ਼ ਉਹ ਅਪਰੈਸਰ ਹੈ ਵਟ ਕਰਮ ਨਾਨਸੈਂਸ ਇਜ਼ ਦਿਸ How is that white kid going to learn to love everybody? How is the black kid going to respect anybody else? So, Dr. Saab, tusi keh rahe ho ki ji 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 ji. So, to me, I have absolutely no compassion. This is not Martin Luther King Jr. gave his life. What did he say in his I have a dream Ji. that people in this country will be judged by the content of their character, not by the color of their skin. Ji. It's how critical race theory ne upside down karta hai. Ji. Hone hai sara kam hi so. Haan ji, je tu white hai, te ida matlab tu oppressor hai. I have not seen those whites that I actually encountered myself in 1964 all my businesses in the south ji I have not encountered I'm brown on top of that I'm a Sikh in my attire ji te mainu nahi ab bande labde ji eh sab bakwas hai jehda banda ghare beh ke khana chahunda hai ਉਹਦੇ ਵਾਸਤੇ ਤੇ ਇਹ ਪ੍ਰੋਗਰੈਸਿਵ ਮੂਵਮੈਂਟ ਕ੍ਰਿਟੀਕਲ ਰੇਸ ਥਿਊਰੀ ਵਗੈਰਾ ਠੀਕ ਹੈ ਬਿਕਾਜ਼ ਦੇ ਵਾਂਟ ਟੂ ਕੰਟਰੋਲ ਐਵਰੀਬਾਡੀ ਨਾਟ ਜਸਟ ਦੀ ਬਲੈਕ ਜੀ ਜੀ डॉक्टर साहब आई हैव अ कपल ऑफ क्वेश्चंस फॉर यू मैं एक छोटी जी अनाउंसमेंट करना चाहती है साडे व्यूअर्स जो तुसी कॉल कर रहे हो प्लीज़ होल्ड ते रहो तुहाडी कॉल्स चुकांगे इस सैगमेंट तो बाद आई डू वांट टू हियर फ्रॉम यू डॉक्टर साहब मैं तुहाडे तो बिकॉज यू आर वेरी पोलिटिकली एक्टिव तुसी रिपब्लिकन पार्टी दे विच वड्डे लैवल ते एक्टिव रहे हो किन्ने दहाकियां तो आई मीन फॉर डेकेड्स राइट रीसेंटली क्रिटिकल रेस थियरी दा मैंशन ਜੋ ਕਿ ਰਿਪਬਲਿਕਨ ਇਲੈਕਟਿਡ ਅਫੀਸ਼ਲਸ ਹਨ ਅਤੇ ਰਿਪਬਲਿਕਨ ਟਾਕਿੰਗ ਹੈਡਸ ਜਿੱਦਾਂ ਫੋਕਸ ਨਿਊਜ਼ 'ਤੇ ਵੇਖਣ ਨੂੰ ਮਿਲਦੇ ਹੈ ਉਹਨਾਂ ਤੋਂ ਬਹੁਤ ਹੀ ਵੱਡੇ ਲੈਵਲ 'ਤੇ ਵੇਖਣ ਨੂੰ ਮਿਲ ਰਿਹਾ ਆਈ ਥਿੰਕ ਇੱਕ ਸਟੈਟਿਸਟਿਕ ਮੈਂ ਪੜ੍ਹ ਰਹੀ ਸੀ ਕਿ ਫੋਕਸ ਨਿਊਜ਼ ਨੇ ਓਵਰ 500 ਸੈਗਮੈਂਟਸ ਕ੍ਰਿਟੀਕਲ ਰੇਸ ਥਿਊਰੀ 'ਤੇ ਰਨ ਕੀਤੇ ਪਿਛਲੇ 6 ਮਹੀਨਿਆਂ ਦੇ ਵਿੱਚ ਓਵਰ 500 ਸੈਗਮੈਂਟਸ ਆਨ ਦਿਸ ਟਾਪਿਕ ਅਲੋਨ ਸਿਰਫ ਪਿਛਲੇ 6 ਮਹੀਨਿਆਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਸ ਟੋਪਿਕ ਇਸ ਮੁੱਦੇ ਨੂੰ ਲੈ ਕੇ ਇੱਕ ਪੋਲੀਟੀਕਲ ਹੁਣ ਇਹਨੂੰ ਇੱਕ ਪੋਲੀਟੀਕਲ ਹਥਿਆਰ ਦੀ ਤਰ੍ਹਾਂ ਯੂਜ਼ ਕੀਤਾ ਜਾ ਰਿਹਾ ਇਹਦਾ ਕੀ ਰੋਲ ਹੋਏਗਾ ਅਪਕਮਿੰਗ ਇਲੈਕਸ਼ਨ ਦੇ ਵਿੱਚ ਖਾਸ ਕਰਕੇ ਮਿਡ ਟਰਮਸ ਦੇ ਵਿੱਚ ਜੇ ਇਲੈਕਸ਼ਨਾਂ ਰਿਪਬਲਿਕਨਾਂ ਨੇ ਨਾ ਜਿੱਤੀਆਂ 2022 ਦੇ ਵਿੱਚ ਆਈ ਐਮ ਆਨੈਸਟਲੀ ਥਿੰਕਿੰਗ ਆਫ ਲੀਵਿੰਗ ਦਿਸ ਕੰਟਰੀ ਇਟ ਇਜ਼ ਅ ਡਿਸਟਰਕਟਿਵ
force. And I'll be very, very disappointed. It is Baro IAS. Why did you come to this country? I asked that question of myself and all the immigrants, pame ho chitte hai, pame ho kale hai, pame ho koi ho rang de hai. Because this created the most powerful nation in the world. It has freed more people in this world, has created more peace than any other government. Jo news dasni chahiye 1776 de vich, do not hide that. Do show that yes, it was a fact ke Jim Crow laws happened, KKK happened. The fellow who created all the civil rights movement, Lyndon Baines Johnson, president from, he was a school teacher from Texas before he, when President Kennedy was assassinated, he became president. And he started with many meetings, after many meetings with Martin Luther King, the civil rights legislation. Who opposed it? The Democratic Party opposed it. Many of the civil rights movements were passed by the congressmen strictly by Republican vote. Gee. And the same thing is happening now. But Dr. Saab, with all due respect, तुसी मेरे सवाल का जवाब नहीं दिता कि इस थियरी दा जो बार बार ऐलान हो रहा रिपब्लिकन साइड तो कि एक पोलिटिकल स्ट्रैटेजी हैगी इलेक्शन नूं जितने लई कि सानूं इन्नी वारी इन्ने ज़्यादा बार बार सुनने नूं मिल रहा कि इस क्रिटिकल रेस थियरी नूं एक किस्म का यूज़ किया जा रहा तुहाडे ख्याल च? Politicians will use, on both sides of the political spectrum, they will use any public relations hathiyar slogan that they can get hold of. Which candidate is this? There's no doubt. Kehenge haan ji eh kaliyan nu votan apna kaliyan to bacho ji kaliyan nya kar denan. This is being jehda hun critical race theory has divided this country to the point that I have never seen it before divided. It is a very destructive thought. It should not be uttered. ਇੱਕ ਕਿੱਥੋਂ ਦੀ ਗੱਲ ਹੋਈ ਵੀ ਜੇ ਤੇਰਾ ਚਿੱਟਾ ਰੰਗ ਹੈ ਤੇ ਜਿੰਨੇ ਵੀ ਚਿੱਟੇ ਸਾਰੇ ਫਾਊਂਡਿੰਗ ਫਾਦਰਸ ਹੈ ਉਹ ਸਾਰੇ ਗਲਤ ਸੀਗੇ ਜੀ ਜੀ ਉਹਨਾਂ ਨੇ ਸਾਰਿਆਂ ਨੇ ਹੀ ਜਿਹੜਾ ਇਹ ਮੁਲਕ ਬਣਾਇਆ ਹੈ ਹੁਣ 1619 ਥਿਊਰੀ ਚਲਾਉਣ ਡੇ ਹੈ ਨਿਊਯਾਰਕ ਟਾਈਮਸ ਯੈਸ ਹਾਂਜੀ ਹਾਂਜੀ ਨੌਨਸੈਂਸ ਜੀ ਇਹ 1619 ਦੇ ਵਿੱਚ ਮੁਲਕ ਬਣਿਆ ਨਹੀਂ ਸੀਗਾ ਇਹ 1776 ਵਿੱਚ ਮੁਲਕ ਬਣਿਆ ਜੀ But Dr. Saab, jo is mulk da itihas hega, o ta ek Columbus to bhi shuru kar de, and Columbus ta, you know, 15 something de vich itthe pahunche si. So I think even that is, you know, a little unfair to say. But in any case, main tode naal ek akhir de vich sirf ek question puchna chahundi haan. Ek bari fir, hai na, viewers lai eh cheez clarify karan lai, because ਤੁਹਾਡਾ ਓਪੀਨੀਅਨ ਇੱਕ ਰਿਪਬਲਿਕਨ ਇੱਕ ਕੰਜ਼ਰਵੇਟਿਵ ਲੀਡਰ ਦੇ ਤੌਰ ਤੇ ਮਾਇਨੇ ਰੱਖਦਾ ਹੈ ਕਮਿਊਨਿਟੀ ਲਈ ਖਾਸ ਕਰਕੇ ਇਹ ਕਮਿਊਨਿਟੀ ਜੋ ਇੱਕ ਕਿਸਮ ਦਾ ਫਿਗਰ ਆਊਟ ਕਰ ਰਹੀ ਹੈ ਕਿੰਨੇ ਜ਼ਿਆਦਾ ਸਾਡੇ ਲੋਕ ਇੱਥੇ ਨਵੇਂ ਆਏ ਆ ਉਹ ਫਿਗਰ ਆਊਟ ਕਰ ਰਹੇ ਕਿ ਆਪਾਂ ਕੰਜ਼ਰਵੇਟਿਵ ਜਾਂ ਪ੍ਰੋਗਰੈਸਿਵ ਸਾਈਡ ਦੇ ਨਾਲ ਅਲਾਈਨ ਹੋਣਾ ਹੈ ਤੁਹਾਡੇ ਓਪੀਨੀਅਨ ਦੇ ਵਿੱਚ ਕ੍ਰਿਟੀਕਲ ਰੇਸ ਥਿਊਰੀ ਜਾਂ ਜੋ ਉਹਦੇ ਸਬਸੀਕੁਐਂਟ ਯੂ ਨੋ ਥਾਟਸ ਹੈਗੇ ਭਾਵੇਂ ਉਹ ਰੇਸਿਜ਼ਮ ਸਿਸਟੈਮਿਕ ਹੈਗੀ ਇਸ ਕੰਟਰੀ ਦੇ ਵਿੱਚ ਉਹਨੂੰ ਲੈ ਕੇ ਜਾਂ ਅਫਰੀਕਨ ਅਮੈਰੀਕਨਸ ਲਈ ਲੈਸ ਓਪਰਚੁਨਿਟੀਜ਼ ਹੈਗੀਆਂ ਉਸ ਥਾਟ ਨੂੰ ਲੈ ਕੇ ਤੁਹਾਡੇ ਖਿਆਲ 'ਚ ਇਸ ਸੋਚਣ ਦੇ ਤਰੀਕੇ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ ਕੋਈ ਟੱਕਾ ਨਹੀਂ ਸੱਚਾਈ ਮੈਂ ਤੀਜੀ ਵਾਰੀ ਲੱਗਾ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਕਿਰਤ ਕਰੋ ਜੀ ਨਾਮ ਜਪੋ ਉਹਦੇ ਨਾਲ ਕਿਰਤ ਸਪਿਰਤ ਵਿੱਚ ਬਦਲਦੀ ਹੈ ਜੀ ਤੇ ਫਿਰ ਵੰਡ ਚੁਕੋ ਜੀ That is exactly what these founding fathers in this country did. Ji.
ਹੁਣ ਜਿਹੜਾ ਡਿਵਾਈਡ ਕਰਨਾ ਮੁਲਕ ਨੂੰ ਉਹਦੇ ਨਾਲ ਪਿਆਰ ਨਹੀਂ ਵਧਣਾ, ਉਹਦੇ ਨਾਲ ਨਫ਼ਰਤ ਵਧੂਗੀ। ਜੀ ਬਿਲਕੁਲ ਡਾਕਟਰ ਸਾਹਿਬ, ਇਸ ਚੀਜ਼ ਤੇ ਮੈਂ ਤੁਹਾਡੇ ਤੋਂ ਇੱਕ ਅਖੀਰ ਦੇ ਵਿੱਚ ਸਵਾਲ ਪੁੱਛਣਾ ਨਹੀਂ ਹੈ। ਜੀ ਤਾਂ ਕਰਦਾ ਕਿ ਤੁਹਾਡੇ ਨਾਲ ਇੱਕ ਹੋਰ ਘੰਟਾ ਪ੍ਰੋਗਰਾਮ ਕਰਾਂ ਇਸ ਟੌਪਿਕ ਤੇ, ਬਟ ਆਫ ਕੋਰਸ ਨਾਟ ਟੁਨਾਈਟ। ਡਾਕਟਰ ਸਾਹਿਬ, ਰੀਸੈਂਟਲੀ ਇੱਕ ਸਟੋਰੀ ਆਈ ਸੀ ਹੋਮ ਓਨਰਸ ਲੋਨਸ ਨੂੰ ਲੈ ਕੇ, ਮੋਰਗੇਜਸ ਨੂੰ ਲੈ ਕੇ ਬਹੁਤ ਵੱਡੇ ਲੈਵਲ 'ਤੇ ਇਨਵੈਸਟੀਗੇਟਿਵ ਪੀਸ ਨਿਕਲਿਆ ਸੀਗਾ ਕਿ ਪੂਰੇ ਕੰਟਰੀ ਦੇ ਵਿੱਚ ਜਦੋਂ ਇੱਕ ਅਨਾਲਿਸਿਸ ਹੋਈ ਕਿ ਮੋਰਗੇਜਸ ਕਿਹਨਾਂ ਨੂੰ ਦਿੱਤੇ ਜਾ ਰਹੇ, ਕਿ ਇਹ ਡਿਸਕਵਰ ਕੀਤਾ ਗਿਆ ਕਿ ਵੱਖ ਵੱਖ ਬੈਂਕਸ ਛੋਟੇ ਟਾਊਨਸ ਦੇ ਵਿੱਚ, ਵੱਡੇ ਬੈਂਕਸ ਨਹੀਂ, ਛੋਟੇ ਟਾਊਨਸ ਦੇ ਵਿੱਚ ਵੱਖ ਵੱਖ ਬੈਂਕਸ ਦੀ ਇੱਕ ਅਨਸੈਡ ਪੋਲਿਸੀ ਸੀਗੀ ਕਿ ਜਦੋਂ ਕੋਈ ਅਫਰੀਕਨ ਅਮੈਰੀਕਨ ਲੋਨ ਲਈ ਅਪਲਾਈ ਕਰਦਾ ਸੀ ਉਹ ਸਾਰਾ ਉਹਨਾਂ ਤੋਂ ਪੇਪਰ ਵਰਕ ਲੈ ਲੈਂਦੇ ਸੀ, ਲੇਕਿਨ ਇੱਕ ਸੈਪਰੇਟ ਫਾਈਲਿੰਗ ਕੈਬਨਿਟ ਬਣੀ ਹੋਈ ਸੀ ਜਿਹਦੇ 'ਚ ਉਹ ਪੇਪਰ ਵਰਕ ਦਬਾ ਦਿੰਦੇ ਸੀ। ਐਂਡ ਇੱਕ ਬੈਂਕ 'ਚੋਂ ਇੱਕ ਵਿਸਲ ਬਲੋਅਰ ਬੰਦਾ ਨਿਕਲਿਆ ਜਿਹਨੇ ਕਿਹਾ ਕਿ ਇਸ ਬੈਂਕ ਦੀ ਅਨਸੈਡ ਪੋਲਿਸੀ ਸੀਗੀ ਕਿ ਕਾਲਿਆਂ ਨੂੰ ਕੱਟ ਰੇਸ਼ੀਓ ਦੇ ਵਿੱਚ ਲੋਨਸ ਅਪਰੂਵ ਕਰਨੇ ਹੋਮ ਓਨਰ ਮੋਰਗੇਜਸ ਲਈ। ਯੂ ਨੋ, ਦਿਸ ਇਜ਼ ਵਨ ਐਗਜ਼ੈਂਪਲ ਜੋ ਇੱਕ ਫੈਕਟ ਬੇਸਡ ਇਨਵੈਸਟੀਗੇਟਿਵ ਪੀਸ ਸੀਗਾ ਜਿਹਨੇ ਕਿਸੇ ਨਾ ਕਿਸੇ ਹੱਦ ਤੱਕ ਇਹ ਦਿਖਾਇਆ ਕਿ ਇੱਥੇ ਦੇ ਇੱਕ ਬੈਂਕਿੰਗ ਸਿਸਟਮ ਦੇ ਵਿੱਚ ਇੱਕ ਅਨਸੈਡ ਪੋਲਿਸੀ ਜੜ੍ਹਾਂ ਤੋਂ ਪ੍ਰਮੋਟ ਕੀਤੀ ਗਈ ਕਿ ਅਫਰੀਕਨ ਅਮੈਰੀਕਨਸ ਨੂੰ ਹੋਮ ਲੋਨਸ ਘੱਟ ਗਿਣਤੀ ਵਿੱਚ ਦੇਣੇ ਆ। ਸੋ ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ, ਜੇ ਕੋਈ ਗਲਤੀ ਕਰਦਾ ਹੈ, ਬੈਂਕਰ ਨੇ ਕਿਸੇ ਨੇ ਫੈਸਲਾ ਕੀਤਾ ਹੋਣਾ ਹੈ, ਉਹ ਗਲਤ ਹੈ ਫੈਸਲਾ। ਦ ਲੈਫਟ ਵਿਲ ਕੰਟੀਨਿਊ ਟੂ ਪ੍ਰਮੋਟ ਦੈਟ ਜਸਟ ਐਸ ਈਕੁਅਲੀ ਆਈ ਐਜ਼ ਅ ਕੰਜ਼ਰਵੇਟਿਵ ਐਜ਼ ਅ ਰਿਪਬਲਿਕਨ ਕੰਡੈਮ ਦੈਟ ਪ੍ਰੈਕਟਿਸ। ਜੀ, 1964 ਤੋਂ ਹੁਣ ਤੱਕ $42 trillion ਲਾ ਚੁੱਕੇ ਹੈ। ਉਹ ਸਾਰੇ ਸਰਕਾਰ ਦਾ ਪੈਸਾ ਨਹੀਂ ਗਾ, ਬੰਦਿਆਂ ਦਾ ਸਾਡਾ ਪੈਸਾ ਹੋ। ਜੀ ਬਿਲਕੁਲ, ਟੈਕਸ ਪੇਅਰ ਮਨੀ, ਦੈਟ ਇਜ਼ ਟੈਕਸ ਪੇਅਰ ਮਨੀ। ਯਪ, ਹਾਂ, ਉਹ ਇਸ ਗੱਲ ਤੇ ਲਾਇਆ ਕਿ ਭਾਈ ਜਿਮ ਕਰੋ ਲਾਅ ਨੂੰ ਖਤਮ ਕਰਨਾ ਹੈ, ਇੱਥੇ ਕਾਲੇ ਗੋਰੇ ਦਾ ਸਵਾਲ ਨਹੀਂ, ਇੱਥੇ ਤੇ ਜਿਹੜਾ ਮਿਹਨਤੀ ਹੈਗਾ ਜਿਹਨੇ ਇਨੀਸ਼ੀਏਟਿਵ ਲੈਣਾ ਹੈ, ਰਿਸਕ ਲੈਣਾ, ਉਹ ਅਗਾਂਹ ਵਧੂਗਾ। ਜਿਹਨੇ ਘਰੇ ਬੈਠ ਕੇ ਤੇਲੀਆਂ ਖਾਣੀਆਂ, ਆਪਣੇ ਇੱਕ ਪਰਿਵਾਰ ਦੇ ਵਿੱਚ ਲੈ ਲਓ, ਤੁਸੀਂ ਚਾਰ ਭਰਾ ਹੈਗੇ ਆ, ਕਿੰਨੇ ਨੇ ਪਰਿਵਾਰ ਤੁਸੀਂ ਗਿਣ ਸਕਦੇ ਹੋ, ਤੁਸੀਂ ਆਪਣੇ ਆਪ ਚੌਕੇ 'ਚ ਵੇਖ ਸਕਦੇ ਹੋ। ਇੱਕ ਵਿਹਲੜਿਆ ਤੇ ਇੱਕ ਬਹੁਤ ਮਿਹਨਤੀ ਹੈ। ਜੀ, ਹੁਣ ਇਹ ਕ੍ਰਿਟੀਕਲ ਰੇਸ ਥਿਊਰੀ ਕਹਿੰਦੀ ਹੈ ਕਿ ਦੋਵਾਂ ਦੇ, ਕਿਉਂਕਿ ਇੱਕੋ ਮਾਂ ਦੇ ਜੰਮੇ ਹੈ, ਇਸ ਕਰਕੇ ਉਹਨਾਂ ਦੇ ਹੈ ਨਾ, ਉਹਨਾਂ ਕੋਲ ਜੋ ਹੋਵੇ ਉਹ ਬਰਾਬਰ ਹੋਵੇ। ਨਾ, ਦੈਟਸ ਨਾਨਸੈਂਸ, ਦੇ ਵਿਲ ਹੈਵ ਟੂ ਡਿਫਰੈਂਟ ਆਊਟਕਮਸ। ਜੀ ਜੀ ਜੀ, ਆਪਰਚੁਨਿਟੀ, ਉਹਨਾਂ ਦੀ ਆਪਰਚੁਨਿਟੀ ਬਰਾਬਰ ਸੀਗੀ। ਇਸੇ ਤਰੀਕੇ ਨਾਲ ਅਸੀਂ ਜੇ ਸਾਰਿਆਂ ਨੂੰ ਭਰਾ ਸਮਝਦੇ ਹਾਂ, ਬਲੈਕ ਵੀ ਸਾਡਾ ਭਰਾ ਹੈ, ਸਾਡਾ ਬਰਾਊਨ ਵੀ ਭਰਾ ਹੈ, ਅਤੇ ਯੈਲੋ ਵੀ ਭਰਾ ਹੈਗਾ, ਅਸੀਂ ਪੜ੍ਹਦੇ ਹਾਂ ਉਹਨਾਂ ਨੂੰ, ਭਰਾਵਾਂ ਨੂੰ ਲੜਾਉਂਦੇ ਹਾਂ ਉਸ ਵਿੱਚ। ਜੀ ਜੀ, ਇੱਕ ਪ੍ਰੋਫੈਸਰ ਹੈ, ਇਹਦੇ ਨਾਲੋਂ ਹੋਰ ਖਤਰਨਾਕ ਥਿਊਰੀ ਮੈਂ ਨਹੀਂ ਅਜੇ ਤੱਕ ਸੁਣੀ, ਤੇ ਇਹਦਾ ਖਾਤਮਾ ਕਰਨਾ ਬਹੁਤ ਜ਼ਰੂਰੀ ਹੈ। ਜੀ, ਆਈ ਐਮ ਗਲੈਡ ਦੈਟ ਪੇਰੈਂਟਸ ਜਿਹੜੇ ਅਲਾਊਡ ਵਰਜੀਨੀਆ ਦੇ ਵਿੱਚ, ਹਾਂਜੀ ਜੀ, ਸਾਰੇ ਪੇਰੈਂਟਸ ਨੂੰ ਖੜਾਉਣਾ ਚਾਹੀਦਾ। ਜੀ, ਦੇ ਸ਼ੁਡ ਕੰਸਰਨ ਵੀ ਉਹਨਾਂ ਨੂੰ ਇਹ ਵਾਹ ਯਾਦ, ਇਹ ਕੀ ਬਕਵਾਸ, ਇਹ ਵਟ ਕਾਈਂਡ ਆਫ ਥਿਊਰੀ ਇਜ਼ ਇਟ। ਜੀ, ਥਿਊਰੀ ਪਹਿਲਾਂ ਪ੍ਰੈਕਟਿਸ ਕਰੀਦੀ ਹੈ, ਉਹਦਾ ਕੋਈ ਉਹਦਾ ਰਿਜ਼ਲਟ ਸਾਹਮਣੇ ਦੇਖਣਾ ਚਾਹੀਦਾ। ਦੇ ਆਰ ਇੰਪਲੀਮੈਂਟਿੰਗ, ਸਾਡੀ ਮਿਲਟਰੀ ਨੂੰ ਸਿਖਾਇਆ ਜਾ ਰਿਹਾ ਵੀ ਸਾਡੇ ਤੁਸੀਂ ਵਰਦੀਆਂ ਪਾ ਕੇ ਉੱਥੇ, ਇਹ ਡਾਇਵਰਸਿਟੀ ਦੀ ਕਹਾਣੀ ਉੱਥੇ। ਜੀ, ਮਿਲਟਰੀ ਬੜੀ ਬੜੀ ਡਾਇਵਰਸ, you're right about one thing. ek cheez de naal I think koi bhi tode naal disagree nahi karuga, Dr. Azad ji, ke is theory nu leke jithe country already kinna polarized, kinna divided siga, hun hor bhi ek hor mudda country nu vandan layi lagda hai agge aa gaya. But in any case, Dr. Hardam Azad Singh ji, so happy ke tusi sade naal jude ਅਤੇ ਇਸ ਵਿਸ਼ੇ 'ਤੇ ਤੁਸੀਂ ਆਪਣੀ ਯੂ ਨੋ ਆਪਣਾ ਓਪੀਨੀਅਨ, ਆਪਣਾ ਪਰਸਪੈਕਟਿਵ ਅਤੇ ਜੋ ਕੰਜ਼ਰਵੇਟਿਵ ਪੱਖ ਹੈਗਾ ਉਹ ਸਾਡੇ ਨਾਲ ਸਾਂਝਾ ਕੀਤਾ। ਅਨਫੋਰਚੁਨੇਟਲੀ ਡਾਕਟਰ ਸਾਹਿਬ, ਸਾਨੂੰ ਸਮਾਂ ਇੱਥੇ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ। ਔਲਵੇਜ਼ ਅ ਪਲੇਜ਼ਰ ਟੂ ਹੈਵ ਯੂ ਔਨ ਦ ਸ਼ੋਅ, ਜ਼ਰੂਰ ਤੁਸੀਂ ਵਾਪਸ ਆ ਕੇ ਇਸ ਵਿਸ਼ੇ 'ਤੇ ਜਾਂ ਹੋਰ ਕੰਜ਼ਰਵੇਟਿਵ ਟੋਪਿਕਸ 'ਤੇ ਸਾਡੇ ਨਾਲ ਜੁੜੋ। ਡਾਕਟਰ ਆਜ਼ਾਦ, ਪਲੀਜ਼ ਹੈਵ ਅ ਗੁੱਡ ਰੈਸਟ ਆਫ ਯੂ ਈਵਨਿੰਗ ਸਰ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ। ਵਿਊਅਰਸ, ਕਾਲਰਸ, ਪਲੀਜ਼ ਇਸੇ ਤਰ੍ਹਾਂ ਜੁੜੇ ਰਹੋ, ਤੁਹਾਡੀ ਕਾਲਸ ਚੁੱਕਾਂਗੇ। ਬ੍ਰੇਕ ਤੋਂ ਉਸ ਪਾਰ ਗੱਲ ਹੋ ਰਹੀ ਹੈ ਕ੍ਰਿਟੀਕਲ ਰੇਸ ਥਿਊਰੀ ਦੀ, ਕਿ ਕਿਸ ਤਰ੍ਹਾਂ ਕਿ ਇਸ ਕੰਟਰੀ ਦੇ ਵਿੱਚ ਜਿੱਥੇ ਇਕੁਆਲਿਟੀ ਆਫ ਓਪਰਚੁਨਿਟੀ, ਲੈਂਡ ਆਫ ਓਪਰਚੁਨਿਟੀ ਇਸ ਮੁਲਕ ਨੂੰ ਕਿਹਾ ਜਾਂਦਾ ਹੈ, ਕੀ ਇੱਥੇ ਇਕੁਆਲਿਟੀ ਆਫ ਆਊਟਕਮ ਵੀ ਹੈਗੀ? ਕਿੰਨਾ ਕੁ ਹਿੱਸਾ ਇੱਥੇ ਦਾ ਜੋ ਇਤਿਹਾਸ ਰਿਹਾ, ਭਾਵੇਂ ਉਹ ਰੇਸਿਸਟ ਹੋਏ, ਭਾਵੇਂ ਉਹ ਕੋਈ ਵੀ ਤੁਸੀਂ ਕਹਿ ਲਓ ਵਿਰੋਧ ਜੋਗੀ ਚੀਜ਼ ਇਸ ਮੁਲਕ ਦੇ ਇਤਿਹਾਸ ਵਿੱਚ ਹੈਗੀ, ਕਿੰਨਾ ਕੁ ਉਸ ਇਤਿਹਾਸ ਨੂੰ ਇੱਥੇ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ, ਅਤੇ ਕਿੰਨਾ ਕੁ ਰੋਲ ਉਸ ਇਤਿਹਾਸ ਦਾ ਅੱਜ ਦੀ ਪੋਲਿਸੀ ਦੇ ਵਿੱਚ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਪੋਲੀਟੀਸ਼ੀਅਨਸ ਇਸ ਚੀਜ਼ ਨੂੰ ਇੱਕ ਰਾਜਨੀਤਿਕ ਤੌਰ 'ਤੇ, ਹੁਣ ਹਥਿਆਰ ਦੇ ਤੌਰ 'ਤੇ ਯੂਜ਼ ਕਰ ਰਿਹਾ। ਕੁਛ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸੁਣ ਲੈਂਦੇ ਉਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਦੱਸੋ। ਹੈਲੋ। ਹਾਂਜੀ, ਤੁਸੀਂ ਔਨ ਏਅਰ ਹੋ ਬੇਟਾ ਜੀ। ਅਸ਼ਮਿਤਾ ਬੇਟਾ, ਮੈਂ ਰਾਜਕੁਮਾਰ ਬੋਲ ਰਿਹਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਪ੍ਰੋਗਰਾਮ ਦੇ ਵਿੱਚ। ਦੱਸੋ ਰਾਜਕੁਮਾਰ ਜੀ। ਤੁਹਾਡਾ ਪ੍ਰੋਗਰਾਮ ਦੇਖਿਆ, ਬਹੁਤ ਬਹੁਤ ਪਿਆਰਾ ਪ੍ਰੋਗਰਾਮ। ਥੈਂਕ ਯੂ ਜੀ। ਸਾਡੇ ਘਰ ਮੇਰੇ ਮਾਤਾ ਜੀ ਰੱਖੀ ਇੱਕ ਕਿਤਾਬ ਸੀ ਉਹਨਾਂ ਕੋਲ ਜੀ, ਸੰਤ ਹਰਭਜਨ ਸਿੰਘ ਉਹਨਾਂ ਦੇ ਜੀ ਜੀ, ਅਤੇ ਉਹ ਉਹਦੇ ਨਾਲ ਸਾਰੀ ਜੁੜੀ ਹੈ, ਬੈਕਗਰਾਉਂਡ ਜਿਹੜੀ ਹੈ ਨਾ ਜੀ, ਅਤੇ ਉਹ ਜੁੜੀ ਹੈ ਸੰਤ ਤੇਜਾ ਸਿੰਘ ਜੀ, ਸੰਤ ਅਤਰ ਸਿੰਘ ਜੀ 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 ਲੈਣ ਦੇ ਨਾਲ ਜੀ, ਵਿਸਾਖਾ ਸਿੰਘ ਜੀ ਜੀ ਨਾਲ ਸਾਰੀ ਬੈਕਗਰਾਉਂਡ ਜੁੜੀ ਹੈ। ਅੱਛਾ ਜੀ, ਦੇਖੋ ਹੈ ਉਹਨਾਂ ਦਾ ਸਾਰੀ। ਮੈਂ ਤੁਹਾਨੂੰ ਰਾਜਕੁਮਾਰ ਜੀ, ਮੈਂ ਤੁਹਾਨੂੰ ਪ੍ਰੋਗਰਾਮ ਤੋਂ ਬਾਅਦ ਕਾਲ ਕਰਾਂਗੀ, ਇਸ ਕਿਤਾਬ ਬਾਰੇ ਜ਼ਰੂਰ ਤੁਹਾਡੇ ਨਾਲ ਮੈਂ ਹੋਰ ਗੱਲ ਕਰਨਾ ਚਾਹੁੰਦੀ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਅਸ਼ਮਿਤਾ ਜੀ, ਡਾਕਟਰ ਬਾਜਵਾ। ਸਤਿ ਸ਼੍ਰੀ ਅਕਾਲ ਡਾਕਟਰ ਬਾਜਵਾ ਜੀ, ਦੱਸੋ। ਹਾਂਜੀ, ਮੈਂ ਅੱਜ ਬੜੇ ਧਿਆਨ ਨਾਲ ਸੁਣਿਆ ਜਿਹੜੇ ਤੁਹਾਡੇ ਗੈਸਟ ਆਏ ਸੀਗੇ ਡਾਕਟਰ ਹਰਦਮ ਸਿੰਘ ਆਜ਼ਾਦ ਜੀ, ਮੇਰੇ ਖਿਆਲ ਆ ਕਿ ਹੁਣ ਉਹ ਸ਼ੋਅ ਤੋਂ ਚਲੇ ਗਏ ਹੈ। ਹਾਂਜੀ, ਕਿਉਂਕਿ ਮੇਰੇ ਦੋ ਚਾਰ ਸਵਾਲ ਸੀਗੇ ਬੜੇ ਅਹਿਮ ਔਰ ਬੜੇ ਕ੍ਰਿਟੀਕਲ ਇਸ਼ੂਜ਼ ਉਹਨਾਂ ਨੇ ਖੜੇ ਕੀਤੇ ਹੈ ਜੀ, ਪਰ ਇਹਦੇ 'ਚ ਮੈਂ ਵੀ ਥੋੜ੍ਹੀ ਜਿਹੀ ਤੁਹਾਨੂੰ ਇੱਕ ਅੱਧੇ ਮਿੰਟ 'ਚ ਭੂਮਿਕਾ ਦੇ ਕੇ, ਮੇਰੇ ਦੋ ਸਵਾਲ ਹੈ ਤੁਸੀਂ ਉਹਨਾਂ ਨੂੰ ਵੀ। ਹਾਂਜੀ, ਇਹ ਚੀਜ਼ ਹੈ ਜੀ, ਕਿਉਂਕਿ ਅਮੈਰੀਕਾ ਦੇ ਵਿੱਚ ਸਲੇਵਰੀ ਅੱਜ ਤੋਂ 300-400 ਸਾਲ ਪਹਿਲਾਂ ਸ਼ੁਰੂ ਹੋਈ, ਔਰ ਉਸ ਤੋਂ ਬਾਅਦ ਇਹ ਚੱਲੀ ਆਈ। 1860 'ਚ ਇਹਨਾਂ ਨੂੰ ਆਜ਼ਾਦੀ ਮਿਲ ਗਈ, ਦੋ ਅਬਰਾਹਮ ਲਿੰਕਨ ਵਾਸਤੇ ਰਿਪਬਲਿਕਨ ਪ੍ਰੈਜੀਡੈਂਟ ਜੀ, ਔਰ ਉਸ ਤੋਂ ਬਾਅਦ ਫਿਰ ਵੀ ਪੂਰੇ ਹੱਕ ਨਹੀਂ ਮਿਲੇ। ਫਿਰ ਕਿੰਗ ਮਾਰਟਨ ਲੂਥਰ ਦੀ ਆ ਗਈ, ਜਿਵੇਂ ਉਹ ਵੀ ਦੱਸ ਕੇ ਗਏ, ਉਦੋਂ ਸਿਵਲ ਰਾਈਟ ਮੂਵਮੈਂਟ ਪਾਸ ਹੋ ਗਈ, ਉਦੋਂ ਡੈਮੋਕਰੈਟ ਸੀਗੇ, ਚਲੋ ਹੋ ਗਿਆ। ਔਰ ਉਸ ਤੋਂ ਬਾਅਦ ਜਿੰਨੀਆਂ ਸਕਸੈਸਿਵ ਐਡਮਿਨਿਸਟ੍ਰੇਸ਼ਨ ਆਈਆਂ, ਦੇਖੋ ਜਿਹੜਾ ਰੇਸ ਇਸ਼ੂ ਹੈ ਇਹ ਉਦੋਂ ਹਵਾ ਫੜਦਾ ਜਦੋਂ ਟਾਪ ਦੇ ਲੀਡਰ ਇਹਨੂੰ ਸਪੋਰਟ ਕਰਦੇ ਆ, ਜਦੋਂ ਇਹ ਥੱਲੇ ਰਹਿ ਜਾਵੇ ਥੋੜ੍ਹਾ ਬਹੁਤ ਰਹੇਗਾ ਸੁਸਾਇਟੀਆਂ 'ਚ ਰਹੇਗਾ, ਜਿਹਨੂੰ ਅਸੀਂ ਦੂਰ ਨਹੀਂ ਕਰ ਸਕਦੇ, ਪਰ ਜਦੋਂ ਟਾਪ ਦੇ ਲੀਡਰ ਇਸ ਚੀਜ਼ਾਂ ਨੂੰ ਹਵਾ ਦੇਣ ਲੱਗਦੇ, ਇਸ ਟਾਈਮ ਦੋ ਕ੍ਰਿਟੀਕਲ ਐਗਜ਼ਾਮਪਲ ਹੈ ਵਰਲਡ 'ਚ। ਇੰਡੀਆ ਦੇ ਵਿੱਚ ਸਾਡੀ ਬੀਜੇਪੀ ਮੋਦੀ ਸਰਕਾਰ ਹੈ, ਔਰ ਦੂਜੇ ਪਾਸੇ ਆਪਣਾ ਟਰੰਪ ਐਰਾ ਜਿਹੜਾ ਖਤਮ ਹੋਇਆ, ਪਰ ਅੱਜ ਵੀ ਉਹ ਸਿਰ 'ਤੇ ਮੰਡਰਾ ਰਿਹਾ। ਹੁਣ ਡਾਕਟਰ ਸਾਹਿਬ ਨੇ ਕੁਛ ਗੱਲਾਂ ਕਹੀਆਂ, ਮੈਂ ਉਹਨਾਂ ਦੇ ਨਾਲ ਸਹਿਮਤ ਨਹੀਂ ਹਾਂ ਜੀ। ਇੱਕ ਤਾਂ ਇਹਨਾਂ ਨੇ ਇਹ ਕਿਹਾ ਵੀ ਉਹ ਲੋਕ ਕੋਈ ਵੀ ਹੋਣ ਗਰੀਬ ਹੈ ਕੰਮ ਨਹੀਂ ਕਰਦੇ, ਇਹ ਗਲਤ ਗੱਲ ਹੈ, ਕੰਮ ਉਹ ਬਹੁਤ ਕਰਦੇ ਆ। ਔਰ ਡਾਕਟਰ ਸਾਹਿਬ ਨੂੰ ਮੈਂ 50 ਐਗਜ਼ਾਮਪਲਾਂ ਦੇ ਸਕਦਾ ਜਿਹੜੀਆਂ ਨੈਸ਼ਨਲ ਟੀਵੀ 'ਤੇ ਆਈਆਂ, CNN ਨੇ, ਦੂਜਿਆਂ ਨੇ ਵੀ ਕਿਹਾ ਕਿ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ, ਪਰ ਦੂਜੇ ਉਹਨਾਂ ਨੇ ਇਹ ਕਿਹਾ ਕਿ 30-40 ਟ੍ਰਿਲੀਅਨ ਡਾਲਰ ਪਿਛਲੇ 60-70 ਸਾਲ 'ਚ ਲੱਗਿਆ, ਉਹ ਜਿਹੜੇ ਰਿਸੋਰਸ ਪੂਅਰ ਏਰੀਆ ਹੈ, ਦੋਜ਼ ਆਰ ਰਿਸੋਰਸ ਡੈਫੀਸ਼ੈਂਟ ਪੀਪਲ ਜਿਹੜੇ ਉੱਥੇ ਰਹਿੰਦੇ ਆ, ਉਹਨਾਂ ਦੀ ਸਕੂਲਾਂ ਦਾ ਤੁਸੀਂ ਕਿਰਦਾਰ ਦੇਖ ਲਓ, ਉਹਨਾਂ ਦੇ ਗਲੀਆਂ ਮੁਹੱਲੇ ਦੇਖ ਲਓ, ਔਰ ਅਸੀਂ ਸਪੈਸ਼ਲੀ ਇੰਡੀਆ ਤੋਂ ਆਏ ਹਾਂ, ਇਹ ਡਾਕਟਰ ਸਾਹਿਬ ਵੀ ਉੱਥੋਂ ਆਏ ਹਾਂ, ਸਾਡੇ ਪਿੰਡਾਂ ਦੀ ਹਾਲਤ ਵੇਖ ਲਓ, ਸਾਡੇ ਉੱਥੇ ਦਲਿਤ ਹੈ, ਦਲਿਤ ਕਿਆ ਕੰਮ ਨਹੀਂ ਕਰਦੇ? ਸਾਰੇ ਜ਼ਿਮੀਂਦਾਰ ਦਾ ਕੰਮ ਜਿਹੜਾ That's a very good example, Dr. Bajwa. I you know, main tonu zarur is topic te fir guest de taur te levangi, because you have a very good point ki agar sanu aap di history, aap de mulk di history nu compare karna hoye, maybe that's where sanu thoda ji hor perspective mil sakda hai, shayad koi jawab mil sakda hai is sawal da ki critical race theory is mulk de vich kinne ek haqdar hai gi, ek academic, ek political
ਪੋਲੀਟੀਕਲ ਇੱਕ ਸੋਸ਼ਲ ਇਸ਼ੂ ਦੇ ਤੌਰ ਤੇ ਅਨਫੋਰਚੁਨੇਟਲੀ ਸਮਾਂ ਸਾਨੂੰ ਇੱਥੇ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ ਇਸ ਟੋਪਿਕ ਨੂੰ ਲੈ ਕੇ ਤੁਸੀਂ ਸਾਡੇ ਲਈ ਕੋਈ ਕੁਐਸਚਨਸ ਕਮੈਂਟਸ ਕੰਸਰਨਸ ਰੱਖਣਾ ਚਾਹੁੰਦੇ ਹੋ ਜ਼ਰੂਰ ਸਾਡੇ ਨਾਲ ਕੰਟੈਕਟ ਕਰੋ ਡਾਕਟਰ ਹਰਦਮ ਸਿੰਘ ਆਜ਼ਾਦ ਜੀ ਲਈ ਤੁਸੀਂ ਕੋਈ ਕੁਐਸਚਨਸ ਰੱਖਣਾ ਚਾਹੁੰਦੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਇਨਫੋ justbroadcasting.com ਆਸ਼ਮਿਤਾ justbroadcasting.com ਹੁਣ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ